सत श्री अकाल। तुसीं देख रहे हो तख्त पंजाब। मैं तुहाडे नाल सुखविंदर सिंह, मेरे नाल डॉक्टर हरमनजीत सिंह कैनेडा तो मौजूद ने। असीं अक्सर पंजाब दे हालातां नूं लै के ते विदेशां च बैठे पंजाबियां ते उहनां दा की असर पैंदा उहदे उत्ते चर्चा करदे हां। मौजूदा जो अमृतपाल सिंह दा वर्तारा, इर्द गिर्द वापर रहियां घटनावां जां जो कुछ विदेशां दे विचों इहदा रिएक्शन देखण नूं मिल रिहा है, कैनेडा ही नहीं होर बाकी मुल्क, लंडन, यूके वगैरा ਤੇ ਨਿਊਜ਼ੀਲੈਂਡ ਤੋਂ ਵੀ ਖਬਰਾਂ ਸਾਹਮਣੇ ਆ ਰਹੀਆਂ, ਅਮਰੀਕਾ ਤੋਂ ਵੀ ਸਾਹਮਣੇ ਆ ਰਹੀਆਂ, ਭਾਰਤੀ ਜਿਹੜੇ ਕੌਂਸਲੇਟ ਅੰਬੈਸੀਆਂ ਨੇ ਉਹਨਾਂ ਨੂੰ ਉੱਥੇ ਘੇਰਿਆ ਜਾ ਰਿਹਾ, ਇਹ ਸਾਰਾ ਕੁਝ ਸਾਨੂੰ ਦੇਖਣ ਨੂੰ ਮਿਲ ਰਿਹਾ। ਮਨਾਂ ਦੇ ਵਿੱਚ ਲੋਕਾਂ ਦੇ ਉੱਥੇ ਕੀ ਅਸਰ ਹੈ, ਕੀ ਸੋਚਦੇ ਨੇ ਉੱਥੋਂ ਦੇ ਪੰਜਾਬੀ ਜਾਂ ਸਿੱਖ, ਉਹਦੇ ਬਾਰੇ ਅਸੀਂ ਗੱਲਬਾਤ ਨੂੰ ਅੱਗੇ ਤੋਰਾਂਗੇ। ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ। ਧੰਨਵਾਦ ਸੁਖਵਿੰਦਰ ਜੀ ਤੇ ਸਾਰੇ ਸਰੋਤਿਆਂ ਨੂੰ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਮੈਂ ਗੂਗਲ ਦੇ ਉੱਤੇ ਸਰਚ ਮਾਰ ਰਿਹਾ ਸੀਗਾ ਕਿ ਉੱਥੇ ਇੱਕ ਆਰਟੀਕਲ ਨਜ਼ਰ ਆਇਆ ਕਿ ਹਾਊ ਆਰ ਸਿੱਖਸ ਮੋਸਟ ਪਾਵਰਫੁਲ ਇਨ ਕੈਨੇਡਾ। ਮੇਰੇ ਹਿਸਾਬ ਦੇ ਨਾਲ ਇਸ ਤਰ੍ਹਾਂ ਦੇ ਆਰਟੀਕਲ ਲਗਾਤਾਰ ਛਪਦੇ ਰਹਿੰਦੇ ਨੇ ਕਿ ਕਿਹੜੇ ਮੁਲਕ ਦੇ ਵਿੱਚ ਸਿੱਖਾਂ ਨੇ ਕੀ ਪ੍ਰਾਪਤੀਆਂ ਕੀਤੀਆਂ, ਸਿੱਖਾਂ ਨੇ ਕਿਸ ਤਰੀਕੇ ਦੇ ਨਾਲ ਉੱਥੋਂ ਦੀ ਸਿਆਸਤ ਦੇ ਵਿੱਚ ਆਪਣੀ ਜਿਹੜੀ ਝੰਡੀ ਬੁਲੰਦ ਕੀਤੀ, ਤੇ ਕਿਸ ਤਰੀਕੇ ਦੇ ਨਾਲ ਕੈਨੇਡਾ ਤਾਂ ਸਾਡੇ ਲਈ ਸਭ ਤੋਂ ਵੱਡੀ ਐਗਜ਼ਾਮਪਲ ਪੰਜਾਬੀਆਂ ਲਈ ਹੁੰਦੀ ਆ ਕਿ ਉੱਥੇ ਜਾ ਕੇ ਕਿਵੇਂ ਉਹਨਾਂ ਨੇ ਆਪਣਾ ਜਿਹੜਾ ਨਾਮ ਪੰਜਾਬ ਦਾ ਵੀ ਰੋਸ਼ਨ ਕੀਤਾ, ਮੁਲਕ ਦਾ ਵੀ ਰੋਸ਼ਨ ਕੀਤਾ, ਤੇ ਉੱਥੇ ਆਪਣੀ ਕਮਿਊਨਿਟੀ ਦੇ ਵਿੱਚ ਵੀ ਕਿਸ ਤਰੀਕੇ ਨਾਲ ਕੰਮ ਕੀਤਾ। ਪਰ ਇਹ ਜੋ ਘਟਨਾਵਾਂ ਵਾਪਰਦੀਆਂ ਨੇ ਇੱਥੇ ਪੰਜਾਬ ਦੇ ਵਿੱਚ, ਉਂਗਲ ਕਈ ਵਾਰੀ ਉੱਠ ਜਾਂਦੀ ਹੈ ਕਿ ਜਿਹੜੇ ਉੱਥੇ ਪ੍ਰੋ ਖਾਲਿਸਤਾਨੀ ਨੇ ਬਾਹਰਲੇ ਮੁਲਕਾਂ ਚ ਬੈਠੇ ਨੇ, ਉਹ ਪੰਜਾਬ ਨੂੰ ਜਿਹੜਾ ਉਹ ਅਸਥਿਰ ਕਰਨ ਦੇ ਲਈ ਬੜਾ ਵੱਡਾ ਯੋਗਦਾਨ ਪਾਉਂਦੇ, ਜਾਂ ਕਹਿ ਲਓ ਕਿ ਫੰਡਿੰਗ ਜ਼ਰੀਏ ਜਾਂ ਕੁਝ ਵੀ। ਇੱਥੇ ਮੈਂ ਚਾਹਾਂਗਾ ਕਿ ਆਪਾਂ ਇੱਥੋਂ ਹੀ ਸ਼ੁਰੂ ਕਰੀਏ ਕਿ ਜਿਹੜੀ ਆ ਘਟਨਾ ਹੁਣ ਕੁਝ ਦਿਨ ਪਹਿਲਾਂ ਵੀ ਵਾਪਰੀ ਆ ਕਿ ਇੱਕ ਨੌਜਵਾਨ ਦੀ ਪੱਗ ਲਾਹ ਦਿੱਤੀ ਗਈ, ਉਹਨੂੰ ਵਾਲਾਂ ਤੋਂ ਧੋਇਆ ਗਿਆ, ਇਹ ਕੈਨੇਡਾ ਤੋਂ ਖਬਰ ਸਾਹਮਣੇ ਆ ਰਹੀ ਹੈ, ਸਮੇਂ ਸਮੇਂ ਤੇ ਆਉਂਦੀਆਂ ਰਹਿੰਦੀਆਂ। ਇਸ ਮਤਲਬ ਕਿ ਇਹਨਾਂ ਖਬਰਾਂ ਜ਼ਰੀਏ ਕੀ ਸਮਝਿਆ ਜਾਵੇ ਕਿ ਹਾਲਾਤ ਜਿਹੜੇ ਨੇ ਉਹ ਸਿੱਖਾਂ ਦੇ ਪ੍ਰਤੀ ਜਾਂ ਜਿਹੜਾ ਨਜ਼ਰੀਆ ਸਿੱਖਾਂ ਦੇ ਪ੍ਰਤੀ ਉਹ ਕਿਵੇਂ ਵਿਸ਼ਵ ਪੱਧਰ ਦੇ ਉੱਤੇ ਬਦਲਦਾ ਰਹਿੰਦਾ ਸਮੇਂ ਸਮੇਂ ਤੇ। ਸੁਖਿੰਦਰ ਜੀ ਦੇਖੋ, ਆਪਾਂ ਕਿਸੇ ਵੀ ਚੀਜ਼ ਨੂੰ ਜਰਨਲਾਈਜ਼ ਨਹੀਂ ਕਰ ਸਕਦੇ। ਹਮੇਸ਼ਾ ਸਮਾਜ ਦੇ ਵਿੱਚ ਕੁਛ ਫਰਿੰਜ ਐਲੀਮੈਂਟ ਹੁੰਦੇ ਆ, ਜਿਹੜੇ ਫਾਰ ਰਾਈਟ ਹੁੰਦੇ ਆ, ਕੁਛ ਫਾਰ ਲੈਫਟ ਹੁੰਦੇ ਆ। ਸੋ ਜੇ ਪੰਜਾਬ ਦੇ ਵਿੱਚ ਆਪਾਂ ਕਹਿ ਲਈਏ ਵੀ ਕੁਛ ਸ਼ਿਵ ਸੈਨਾ ਜਾਂ ਆਪਣੀਆਂ ਏਦਾਂ ਦੀਆਂ ਧਰਾਵਾਂ ਵਾਲੇ ਆ ਜਾਂ ਏਦਾਂ ਖਾਲਿਸਤਾਨੀ ਆ, ਉਹ ਪੰਜਾਬ ਦੇ ਵਿੱਚ ਵੀ ਹਮੇਸ਼ਾ ਐਕਟਿਵ ਰਹਿੰਦੇ ਆ, ਤੇ ਉਹ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਸਾਰੇ ਮੁਲਕਾਂ ਦੇ ਵਿੱਚ ਵੀ ਰਹਿੰਦੇ ਆ। ਸੋ ਏਦਾਂ ਹੀ ਜਿਹੜੇ ਇੱਥੋਂ ਦੇ ਮੂਲ ਆਪਣਾ ਗੋਰੇ ਆ, ਉਹਨਾਂ ਦੇ ਵਿੱਚ ਵੀ ਬਹੁਤੇ, ਜਦੋਂ ਜਾਣੀ ਕਿ 1-2% ਆ ਜਿਹੜੇ ਉਹ ਰੇਸ਼ੀਅਲੀ ਮੋਟੀਵੇਟਡ ਹੁੰਦੇ ਆ, ਤੇ ਬਹੁਤੇ ਜਾਣੀ ਕਿ ਮਤਲਬ ਮੈਂ ਦੇਖਦਾ ਇੱਥੇ ਜਾਣੀ ਕਿ ਹੁਣ ਕਾਫੀ ਚਿਰੋਂ ਲੰਮਾ ਸਮਾਂ ਹੋ ਗਿਆ ਰਹਿੰਦੇ ਨੂੰ, ਆਮ ਲੋਕਾਂ ਨੂੰ ਹਮੇਸ਼ਾ ਮਨੁੱਖਤਾ ਦੀ ਗੱਲ ਕਰਦੇ ਆ ਇੱਥੇ, ਤੇ ਉਹ ਚਾਹੇ ਚਰਚ ਦੇ ਵਿੱਚ ਜਾਣ ਚਾਹੇ ਨਾ ਜਾਣ, ਪਰ ਉਹ ਸਾਡੇ ਬਹੁਤੇ ਧਾਰਮਿਕ ਲੋਕਾਂ ਨਾਲ ਉਹਨਾਂ ਦਾ ਜਿਹੜਾ ਜ਼ਿੰਦਗੀ ਜਿਉਣ ਦੀ ਫਿਲੋਸਫੀ ਆ ਉਹ ਵਧੀਆ, ਉਹ ਸਰਬੱਤ ਦੇ ਭਲੇ ਵਾਲੀ ਆ, ਮਨੁੱਖਤਾ ਵਾਲੀ ਆ, ਤੇ ਕੁਦਰਤ ਨੂੰ ਸਾਂਭ ਸੰਭਾਲ ਵਾਲੀ ਆ। ਇਹ ਜਿਹੜੀ ਤੁਸੀਂ ਘਟਨਾ ਗੱਲ ਕਰ ਰਹੇ ਹੋ, ਇਹ 2 ਦਿਨ ਪਹਿਲਾਂ ਦੀ ਘਟਨਾ ਜੀ। ਇੱਥੇ ਕਲੋਨਾ ਸ਼ਹਿਰ ਆ ਬੀਸੀ ਦਾ ਕਾਫੀ ਵੱਡਾ, ਤੇ ਉੱਥੇ ਆਪਣਾ ਵਿਦਿਆਰਥੀ ਸੀਗਾ ਗਗਨਦੀਪ ਸਿੰਘ, ਕਿ ਜਿਹੜਾ ਕਿ ਸ਼ਾਮ ਨੂੰ ਆਪਣਾ ਗ੍ਰੋਸਰੀ ਕਰਕੇ 10-10:30 ਬੱਸ ਦੇ ਵਿੱਚ ਜਾ ਰਿਹਾ ਸੀ, ਤੇ ਬੱਸ ਦੇ ਵਿੱਚ ਉੱਥੇ 10-15 ਦੇ ਵਿੱਚ ਜਾਣੀ ਕਿ ਲੋਕਲ ਹੋਰ ਮੁੰਡੇ ਕੁੜੀਆਂ ਸੀਗੇ ਜਿਹੜੇ ਆਪਸ ਦੇ ਵਿੱਚ ਚੌੜਾਂ ਕਰ ਰਹੇ ਸੀ ਪੰਜਾਬੀ ਚ ਕਹੀਏ, ਤੇ ਉਹਨਾਂ ਕੋਲੇ ਕੋਈ ਵਿਗ ਕਿਹਾ ਗਿਆ ਵੀ ਉਹ ਸੀ, ਇੱਕ ਦੂਜੇ ਦੇ ਸੱਟ ਰਹੇ ਸੀ, ਤੇ ਇਹਨੇ ਇਹਦੇ ਤੇ ਵੀ ਮਾਰਿਆ ਗਿਆ, ਤੇ ਇਹਨੇ ਜਦੋਂ ਰੋਕਿਆ ਤਾਂ ਉਹ ਉਦੋਂ ਤਾਂ ਰੁਕੇ, ਜਦੋਂ ਇਹਨੇ ਕਿਹਾ ਵੀ ਮੈਂ ਪੁਲਿਸ ਨੂੰ ਕਾਲ ਕਰ ਦੂੰਗਾ, ਟਿੱਕ ਗਏ, ਪਰੰਤੂ ਜਦੋਂ ਆ ਕੇ ਇਹ ਬੱਸ ਸਟੈਂਡ ਤੇ ਉਤਰਿਆ ਤਾਂ ਉਹ ਇਹਦੇ ਪਿੱਛੇ ਉਤਰ ਗਏ, ਤੇ ਉਸ ਤੋਂ ਉਤਰਨ ਤੋਂ ਬਾਅਦ ਉਹਨਾਂ ਨੇ ਫਿਰ ਇਹਨੂੰ ਕੁੱਟਿਆ, ਜਾਣੀ ਕਿ ਉੱਥੇ ਇਲਜ਼ਾਮ ਇਹ ਵੀ ਆ ਵੀ ਉਹਨਾਂ ਨੇ ਇਹਦੀ ਪੱਗ ਨੂੰ ਵੀ ਲਾ ਕੇ ਪੱਗ ਲਾ ਤੀ, ਉਹ ਲੱਭੀ ਨੀ ਜਿਹੜੀ, ਤੇ ਇਹਨੂੰ ਵਾਲਾਂ ਤੋਂ ਫੜ ਕੇ ਕੁੱਟਿਆ, ਤੇ ਉਹ ਵਿਦਿਆਰਥੀ ਆ ਜਿਹੜਾ ਕਾਫੀ ਉਹਦੇ ਸੱਟਾਂ ਵੱਜੀਆਂ ਛਾਤੀ ਤੇ, ਲੱਤਾਂ ਤੇ ਉਹਦੇ ਹੱਥਾਂ ਤੇ, ਤੇ ਉਸ ਤੋਂ ਬਾਅਦ ਉੱਥੇ ਜਾਣੀ ਕਿ ਜਿਹੜੇ ਲੋਕਲ ਸਟੂਡੈਂਟ ਕੰਪਨੀ ਸੀ ਓਕਨਾਗਨ ਕਾਲਜ ਦੀ, ਉਹਦੇ ਵਿੱਚ ਕਾਫੀ ਰੋਸ ਪਾਇਆ ਗਿਆ, ਤੇ ਉਸ ਤੋਂ ਬਾਅਦ ਹੁਣ ਜਾਣੀ ਕਿ ਇਹ ਕੱਲ੍ਹ ਦਾ ਚੱਲ ਰਿਹਾ। ਅੱਜ ਉੱਥੇ ਦੀ ਜਿਹੜੀ ਕੱਲ੍ਹ ਕੌਂਸਲਰ ਸੀ ਲੋਕਲ ਆਪਣੇ ਇੰਡੀਅਨ ਓਰੀਜਨ ਦੀ ਆ ਮੋਨਿਕਾ ਸਿੰਘ, ਉਹਨਾਂ ਨੇ ਵੀ ਇਸ ਤੇ ਆਵਾਜ਼ ਉਠਾਈ। ਇਸ ਤੋਂ ਬਾਅਦ ਅੱਜ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਜਿਹੜੀ ਆਪਣੀ ਕੰਜ਼ਰਵੇਟਿਵ ਪਾਰਟੀ ਦੇ MP ਆ ਉੱਥੋਂ ਕਲੋਨੇ ਤੋਂ, ਡੌਨ ਐਲਬਸ, ਉਹਨਾਂ ਨੇ ਵੀ ਇਸ ਬਾਰੇ ਕਿਹਾ ਵੀ ਇਹ ਰੇਸ਼ਲੀ ਮੋਟੀਵੇਟਡ ਕ੍ਰਾਈਮ ਆ, ਤੇ ਗੱਲ ਉਹੀ ਰਾਜਨੀਤੀ ਦੀ ਆ ਜਾਂਦੀ ਆ ਜਿਹੜੀ BC ਦੇ ਵਿੱਚ ਗੌਰਮੈਂਟ NDP ਦੀ ਆ, ਤੋ ਇਸ ਕਰਕੇ ਵੀ ਹੋ ਜਾਂਦਾ, ਤੇ ਮਤਲਬ ਉਹ ਆਵਾਜ਼ ਉਠਾ ਰਹੇ ਆ, ਪਰੰਤੂ ਇਹ ਬਹੁਤ ਮਾੜੀ ਗੱਲ ਹੋਈ। ਇਸੇ ਨਾਲ ਮੈਂ ਜੁੜੀ ਗੱਲ ਕਰਦਾ, ਪਿਛਲੇ ਆਪਣਾ ਕੁਛ ਮਹੀਨੇ ਪਹਿਲਾਂ ਮਾਰਚ ਦੇ ਵਿੱਚ ਆਪਣੀ ਕੁੜੀ ਇੱਕ ਮੇਰੇ ਨਾਮ ਦੇ ਨਾਲ ਹਰਮਨਦੀਪ ਸੀ ਸ਼ਾਇਦ ਉਹਦਾ, ਤੇ ਉਹ ਉੱਥੇ ਯੂਨੀਵਰਸਿਟੀ ਵਿੱਚ ਹਸਪਤਾਲ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰ ਰਹੀ ਸੀ, ਤੇ ਉਹਦੇ ਉੱਪਰ ਕਿਸੇ ਨੇ ਅਟੈਕ ਕਰਤਾ, ਤੇ ਉਸ ਵਿਚਾਰੀ ਬੱਚੀ ਦੀ ਉਸ ਦੇ ਵਿੱਚ ਮੌਤ ਹੋ ਗਈ, ਤੇ ਉਹ ਬਾਅਦ ਦੇ ਵਿੱਚ ਇਹ ਕਿਹਾ ਗਿਆ ਵੀ ਉਹ ਦਿਮਾਗੀ ਤੌਰ ਤੇ ਜਿਹੜਾ ਹਮਲਾ ਕਰਨ ਵਾਲਾ ਸੀ ਦਿਮਾਗੀ ਬਿਮਾਰ ਸੀ, ਤੇ ਉਸ ਤੇ ਕੋਈ ਕਾਰਵਾਈ ਨਹੀਂ ਹੋਈ।
ਤੇ ਮੈਨੂੰ ਉਦੋਂ ਵੀ ਸ਼ੱਕ ਸੀ ਵੀ ਇੰਨੀ ਛੇਤੀ ਕਿਵੇਂ ਫੈਸਲਾ ਲਿਆ ਗਿਆ ਵੀ ਇਹ ਰੇਸ਼ਲੀ ਮੋਟੀਵੇਟਡ ਹੋ ਸਕਦਾ। ਸੋ ਹਲੇ ਵੀ ਜਿਹੜੀ ਇੱਥੋਂ ਦੀ ਆਰ ਸੀ ਐਮ ਪੀ ਆ ਉਹ ਕਹਿੰਦੇ ਵੀ ਜਦ ਤੱਕ ਸਾਨੂੰ ਸਬੂਤ ਨਹੀਂ ਮਿਲਦਾ ਉਦੋਂ ਤੱਕ ਅਸੀਂ ਇਹਨੂੰ ਰੇਸ਼ਲੀ ਮੋਟੀਵੇਟਡ ਅਟੈਕ ਨਹੀਂ ਕਹਾਂਗੇ, ਇਹਨੂੰ ਇੱਕ ਸਿੰਪਲ ਅਟੈਕ ਹੀ ਕਹਾਂਗੇ। ਸੋ ਇੱਦਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਹੁਣ, ਪਰ ਗੱਲ ਇੱਥੇ ਆ ਜਾਂਦੀ ਆ ਸੁਖਵਿੰਦਰ ਜੀ, ਆਪਾਂ ਨੇ ਨਾ ਜਦੋਂ ਅੰਮ੍ਰਿਤਪਾਲ ਸਿੰਘ ਨੇ ਈਸਾਈਆਂ ਦੇ ਵਿਰੁੱਧ ਬਿਆਨ ਲਾਏ ਸੀ ਤੇ ਤੁਹਾਨੂੰ ਯਾਦ ਹੋਣਾ ਆਪਾਂ ਪ੍ਰੋਗਰਾਮ ਕੀਤਾ ਸੀ ਵੀ ਅੰਮ੍ਰਿਤਪਾਲ ਸਿੰਘ ਵੱਲੋਂ ਸਿੱਖਾਂ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਦੇ ਸਿਰਾਂ ਤੋਂ ਪੱਗਾਂ ਲਾਉਣ ਦੀ ਤਿਆਰੀ। ਸੋ ਉਹ ਗੱਲ ਮੇਰੇ ਦਿਮਾਗ 'ਚ ਹੁਣ ਫੇਰ ਵਾਰ ਵਾਰ ਘੁੰਮ ਰਹੀ ਆ ਕਿ ਇਹ ਜਿਹੜਾ ਬੱਚੇ ਤੇ ਅਟੈਕ ਹੋਇਆ ਕਿ ਇਹ ਉਸ ਚੀਜ਼ ਨਾਲ ਜੁੜਿਆ ਹੋਇਆ, ਕਿਉਂਕਿ ਮੈਂ ਕੱਲ੍ਹ ਦੇਖ ਰਿਹਾ ਸੀ CNN ਮੈਂ ਜਾਣੀ ਕਿ ਇੱਥੇ ਨਾ ਜਿਹੜੀ ਆਟੋਮੈਟਿਕ ਨਿਊਜ਼ ਫੀਡ ਆਉਂਦੀ ਰਹਿੰਦੀ ਹੈ ਜੇ ਤੁਸੀਂ ਕੰਪਿਊਟਰ ਤੇ ਕੰਮ ਕਰਦੇ ਹੋ ਜਾਂ ਫੋਨ ਤੇ, ਤਾਂ ਉਹਦੇ ਉੱਪਰ ਕੱਲ੍ਹ ਅੰਮ੍ਰਿਤਪਾਲ ਸਿੰਘ ਦੀ ਫੋਟੋ ਲੱਗੀ ਹੋਈ ਸੀ ਤੇ ਉੱਥੇ ਲਿਖਿਆ ਹੋਇਆ ਸੀਗਾ ਖਾਲਿਸਤਾਨੀ ਮਿਲੀਟੈਂਟ ਔਨ ਲੂਜ਼ ਹੀ ਸਕੇਪਸ ਲਾਈਕ, ਤੇ ਉਹ ਕੱਲ੍ਹ ਦੇ ਦੋ ਤਿੰਨ ਦਿਨ ਦਾ ਜਿਹੜਾ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਵੀ ਪੰਜਾਬ ਦੇ ਵਿੱਚੋਂ ਇਹੀ ਖਬਰਾਂ ਚੱਲ ਰਹੀਆਂ ਵੀ ਉੱਥੇ ਇੱਕ ਬਹੁਤ ਵੱਡਾ ਖਾਲਿਸਤਾਨੀ ਧਿਰ ਬਣ ਗਿਆ ਤੇ ਜਿਹੜੇ ਸਰਕਾਰ ਨਾਲ ਲੜ ਰਹੇ ਆ ਤੇ ਉਹ ਭੱਜ ਗਿਆ ਸਰ। ਮਤਲਬ ਇੱਥੇ ਬੈਠਿਆਂ ਨੂੰ ਲੋਕਾਂ ਨੂੰ ਜੇ ਕੋਈ ਗੋਰਾ ਪੜੂਗਾ ਉਹਨੂੰ ਲੱਗੂ ਪੰਜਾਬ ਦੇ ਵਿੱਚ ਬਹੁਤ ਐਮਰਜੈਂਸੀ ਹਾਲਾਤ ਆ ਤੇ ਉੱਥੇ ਖਾਲਿਸਤਾਨ ਦੀ ਗੱਲ ਬਹੁਤ ਵੱਡੇ ਲੈਵਲ ਤੇ ਹੋ ਰਹੀ ਹੈ ਤੇ ਸਰਕਾਰ ਨਾਲ ਲੜਾਈ ਚੱਲ ਰਹੀ ਹੈ। ਸੋ ਇਸ ਦੇ ਨਾਲ ਹੁਣ ਜਿਵੇਂ ਤੁਸੀਂ ਗੱਲ ਕੀਤੀ ਵੀ ਜਿਹੜੇ ਆਰਟੀਕਲ ਦੀ ਗੱਲ ਕਰ ਰਹੇ ਸੀ ਤੁਸੀਂ ਵੀ ਸਿੱਖਾਂ ਨੇ ਇੱਥੇ ਜਾਂ ਪੰਜਾਬੀਆਂ ਨੇ ਆ ਕੇ ਕੈਨੇਡਾ ਜਾਂ ਬਾਹਰਲੇ ਮੁਲਕਾਂ ਝੰਡੇ ਕੱਢੇ, ਸੋ ਇਹ ਦੇਖੋ ਹੁਣ ਤੁਸੀਂ 2015 ਚ ਜਦੋਂ ਜਸਟਿਨ ਟਰੂਡੋ ਨੇ ਕੈਬਨਿਟ ਬਣਾਈ ਉਹਦੇ ਵਿੱਚ 5 ਪੰਜਾਬੀ ਸੀ ਤੇ ਉਹਦੇ ਵਿੱਚ 3 ਆਪਣੇ ਪੱਗਾਂ ਵਾਲੇ ਸਿੱਖ ਸਰਦਾਰ ਆਪਣੇ 3 ਜਾਂ 2 ਸਿੱਖ ਪੱਗਾਂ ਵਾਲੇ ਮੰਤਰੀ ਸੀ। ਸੋ ਮਤਲਬ ਬਹੁਤ ਤਰੱਕੀ ਕੀਤੀ ਆ ਤੇ ਪਰੰਤੂ ਗੱਲ ਇਹ ਆ ਵੀ ਆਪਣੇ ਨੇ ਕਾਰੋਬਾਰ ਵੀ ਬਹੁਤ ਵਧੀਆ ਕੀਤੇ, ਪਰੰਤੂ ਇੱਥੇ ਵੀ ਜਿਹੜੇ ਉਹ 1-2% ਫ੍ਰਿੰਜ ਐਲੀਮੈਂਟ ਆ ਜਿਹੜੇ ਕਿ ਸ਼ਹੀਦਾਂ ਦੇ ਸਿਰ ਤੇ ਰੋਟੀਆਂ ਸੇਕਦੇ ਆ, ਉਹਨਾਂ ਦਾ ਗੁਰਦੁਆਰਿਆਂ ਦੇ ਉੱਪਰ ਕਬਜ਼ਾ ਤੇ ਉਹ ਹਮੇਸ਼ਾ ਇੱਦਾਂ ਦੀਆਂ ਗੱਲਾਂ ਨੂੰ ਭੜਕਾਉਂਦੇ ਰਹਿੰਦੇ ਆ। ਮਤਲਬ ਹੁਣ ਜਾਨੀ ਕਿ ਇਸ ਅੰਮ੍ਰਿਤਪਾਲ ਦੇ ਵਰਤਾਰੇ ਦੇ ਵਿੱਚ ਜਿਹੜੇ ਅਸਲ ਮੁੱਦੇ ਉਹ ਰੁੜ ਕੇ ਰਹਿ ਗਏ, ਚਾਹੇ ਪੰਜਾਬ ਦੇ ਸੀ ਚਾਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸੀ। ਇੱਥੇ ਹੁਣ ਕੈਨੇਡਾ ਦੇ ਵਿੱਚ ਤੁਸੀਂ ਗੱਲ ਕਰ ਰਹੇ ਸੀ ਵੀ ਜਿਹੜੇ ਉਹ 700 ਵਿਦਿਆਰਥੀਆਂ ਦੇ ਡੀਪੋਰਟੇਸ਼ਨ ਦੀ ਤਲਵਾਰ ਲਟਕ ਰਹੀ ਆ, ਉਹ ਮੁੱਦਾ ਅਖਬਾਰਾਂ ਚੋਂ ਗਾਇਬ ਹੋ ਜਾਣਾ ਤੇ ਨਾ ਕਿਸੇ ਇੱਥੋਂ ਦੀ ਕਮਿਊਨਿਟੀ ਵਾਲਿਆਂ ਨੇ ਉਹਦੇ ਬਾਰੇ ਗੱਲ ਕਰਨੀ ਹੈ, ਕਿਉਂਕਿ ਸਾਰਿਆਂ ਨੇ ਉਹ ਅੰਬੈਸੀਆਂ ਮੂਹਰੇ ਜਾ ਕੇ ਦੂਸਰੇ ਤਰ੍ਹਾਂ ਦੇ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਿਲ ਹੋ ਜਾਣਾ, ਕਿਉਂਕਿ ਲੋਕ ਤਾਂ ਉਨੇ ਕੀ, ਰਿਸੋਰਸਿਸ ਤਾਂ ਉਨੇ ਕੀ ਹੁੰਦੇ ਆ। ਸੋ ਮਤਲਬ ਇਹ ਅੰਮ੍ਰਿਤਪਾਲ ਦਾ ਜਿਹੜਾ ਵਰਤਾਰਾ, ਮੈਂ ਤਾਂ ਇਹਨੂੰ ਕਹੂੰਗਾ ਵੀ ਇਹ ਰਚਿਆ ਗਿਆ ਪੰਜਾਬ ਦੇ ਵਿੱਚ, ਅੱਜ ਤੋਂ 6 ਮਹੀਨੇ ਪਹਿਲਾਂ ਸ਼ੁਰੂਆਤ ਕੀਤੀ ਗਈ ਤੇ ਹੁਣ ਇਹਦਾ 1 ਸਟੈਪ ਖਤਮ ਹੋਇਆ ਤੇ ਆਉਣ ਵਾਲੇ ਸਮੇਂ ਚ ਇਹਦੇ ਅਗਲੇ ਜਿਹੜੇ ਪੜਾਅ ਆ ਉਹ ਵੀ ਖੁੱਲਣਗੀਆਂ ਪਰਤਾਂ। ਇਹ 24 ਤੱਕ ਚੱਲਦਾ ਰਹਿਣਾ ਜਿੰਨੀ ਕੁ ਮੈਨੂੰ ਸਮੇਂ ਲੱਗਦੀ ਆ। ਸੋ ਮਤਲਬ ਪਰੰਤੂ ਇਹਦੇ ਨਾਲ ਕੀ ਹੋ ਰਿਹਾ, ਕੱਲ ਦੇਖੋ ਤੁਸੀਂ ਦਿੱਲੀ ਦੇ ਵਿੱਚ ਕਿਸਾਨਾਂ ਦੀ ਬਹੁਤ ਵੱਡੀ ਰੈਲੀ ਹੋਈ, ਸਾਰਾ ਰਾਮਲੀਲਾ ਮੈਦਾਨ ਭਰਿਆ ਹੋਇਆ ਸੀ, ਉਹਦੀ ਕੋਈ ਖਬਰ ਦੀ ਕੋਈ ਗੱਲ ਨਹੀਂ ਹੋ ਰਹੀ। ਪੰਜਾਬ ਦੇ ਅਸਲ ਮੁੱਦੇ ਸੀਗੇ ਨਹਿਰਾਂ ਪੱਕੀਆਂ ਕਰਨ ਦਾ, ਉਹ ਮੁੱਦਾ ਰੋਕ ਕੇ ਰਹਿ ਗਿਆ। ਜੀਰੇ ਸ਼ਰਾਬ ਫੈਕਟਰੀ ਨੂੰ ਬੰਦ ਕੀਤਾ ਉਹ ਹਲੇ ਹਵਾ ਦੇ ਵਿੱਚ ਲਟਕਿਆ, ਉਹ ਮੁੱਦਾ ਰੋਕ ਕੇ ਰਹਿ ਗਿਆ। ਆਪਣੇ ਬੰਦੀ ਸਿੰਘਾਂ ਦਾ ਲੱਗਿਆ ਹੋਇਆ ਸੀ ਉਹ ਵੀ ਮੁੱਦਾ ਰੁਲ ਗਿਆ। ਸੋ ਜਿਹੜੇ ਅਸਲ ਮੁੱਦੇ ਸੀਗੇ, ਪੰਜਾਬ ਦੀ ਖੇਤੀ ਨੀਤੀ ਬਣਨੀ ਸੀ, ਪੰਜਾਬ ਦਾ ਵਾਹਗਾ ਬਾਰਡਰ ਖੁੱਲਣਾ ਸੀ, ਉਹ ਹੁਣ ਪਤਾ ਨਹੀਂ ਕਿੰਨਾ ਚਿਰ ਖਾਤਰ ਬੰਦ ਹੋ ਗਿਆ, ਹੋ ਸਕਦਾ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਬੰਦ ਹੋ ਜਾਵੇ। ਸੋ ਮਤਲਬ ਜਿਹੜੀਆਂ ਇਹ ਗੱਲਾਂ ਹੋ ਰਹੀਆਂ ਇਹ ਜਾਣ ਬੁੱਝ ਕੇ ਪੰਜਾਬੀਆਂ ਦੇ ਸਿਰ ਤੇ ਸਿੱਖਾਂ ਦੇ ਸਿਰ ਤੇ ਥੋਪਿਆ ਗਿਆ ਇੱਕ ਜਿਹੜਾ ਵਰਤਾਰਾ ਜਿਹਦੀ ਸਕ੍ਰਿਪਟ ਸ਼ੁਰੂ ਤੋਂ ਐਂਡ ਤੱਕ ਅੱਜ ਤੱਕ ਤੇ ਗਾਹਾਂ ਵੀ ਹੋਰ ਆਪਣੀਆਂ ਧਿਰਾਂ ਵੱਲੋਂ ਲਿਖੀ ਜਾਣੀ ਆ। ਸੋ ਇਹਦੇ ਨਾਲ ਪੰਜਾਬ ਨੂੰ, ਮੈਂ ਤਾਂ ਸਿੱਖਾਂ ਨੂੰ ਆਪਣੇ ਭਰਾਵਾਂ ਨੂੰ ਪੰਜਾਬੀਆਂ ਨੂੰ ਇੱਕ ਗੱਲ ਕਹਿਣਾ ਵੀ ਆਪਾਂ 47 ਤੋਂ ਪਹਿਲਾਂ ਦੇ ਕੁੱਟਖਾਨੇ ਆ ਰਹੇ ਹਾਂ ਪਰ ਆਪਾਂ ਉਹ ਤੋਂ ਸਬਕ ਨਹੀਂ ਸਿੱਖ ਰਹੇ। ਆਪਾਂ 47 ਚ ਵੰਡ ਦਾ ਜਿਹੜਾ ਜੋਖਮ ਆ, ਦੋਜਖ ਆ, ਉਹ ਆਪਾਂ ਨੂੰ ਝੱਲਣਾ ਪਿਆ। ਹਜ਼ਾਰਾਂ ਪੰਜਾਬੀ ਮਰ ਗਏ 30-40 ਹਜ਼ਾਰ ਦੇ ਵੇਲੇ ਤੇ ਆਪਾਂ ਉਹ ਤੋਂ ਵੀ ਕੋਈ ਸਬਕ ਨਹੀਂ ਸਿੱਖਿਆ। ਉਹ ਤੋਂ ਬਾਅਦ 66 ਚ ਫੇਰ ਆਪਾਂ ਸੂਬੇ ਪੰਜਾਬੀ ਸੂਬੇ ਖਾਤਰ ਲੜੇ, ਐਂਡ ਤੇ ਆਪਾਂ ਘਾਟਾ ਖਾ ਕੇ ਨਿਬੜੇ। ਆਪਾਂ ਕਿੰਨੇ ਸਰੋਤ ਆ ਜਿਹੜੇ ਉਹਨਾਂ ਦਾ ਅਣਸੁਲਝਾਇਆ ਰਹਿਣ ਤਾਂ, ਤੇ ਇੱਕ ਆਪਾਂ ਛੋਟਾ ਜਿਹਾ ਸੂਬਾ ਲੈ ਕੇ ਰਹਿ ਗਏ ਜਿਹੜਾ ਕਿ ਪੰਜਾਬ ਬਹੁਤ ਵੱਡਾ ਸੀ, ਜਿਹਦੇ ਵਿੱਚ ਅੱਜ ਦੀ ਤਰੀਕ ਚ 30 MP ਸੀਟਾਂ ਹੋਣੀਆਂ ਸੀ ਜਿੱਥੇ ਹੁਣ 13 ਤੇ ਸਿਮਟ ਕੇ ਰਹਿ ਗਏ ਆਪਾਂ। ਤੇ ਉਸ ਤੋਂ ਬਾਅਦ ਆਪਾਂ 84 ਦੇ ਵਿੱਚ ਫੇਰ ਕੁੱਟ ਖਾਧੀ ਆਪਾਂ ਨੇ ਇੰਨੇ ਸੀ, ਮਤਲਬ ਚਾਹੇ ਪੁਲਿਸ ਵਾਲੇ ਪਾਸਿਓਂ ਤੇ ਚਾਹੇ ਨੌਜਵਾਨਾਂ ਵਾਲੇ ਪਾਸਿਓਂ, ਸੰਘਰਸ਼ ਦੇ ਵਿੱਚ ਕਿੰਨੀਆਂ ਜਿਹੜੇ ਨੌਜਵਾਨ ਉਹ ਆਪਣੇ ਜਾਨਾਂ ਗੁਆ ਚੁੱਕੇ ਆ, ਪਰ ਉਹਦਾ ਆਪਾਂ ਨੂੰ ਪ੍ਰਾਪਤ ਕੀ ਹੋਇਆ? ਇਸ ਤੋਂ ਪਹਿਲਾਂ ਬਾਦਲ ਸਾਹਿਬ ਨੇ ਨਕਸਲਾਈਟ ਮੂਵਮੈਂਟ ਦੇ ਵਿੱਚ ਉਦੋਂ ਚੁਣ ਚੁਣ ਕੇ ਮੁੰਡੇ ਮਾਰੇ ਜਿਹੜੇ ਕਿ ਬਹੁਤ ਸ਼ਾਰਪ ਮਾਈਂਡ ਦੇ ਮੁੰਡੇ ਹੁੰਦੇ ਆ, ਕਿਉਂਕਿ ਜਿਹੜੀ ਵੀ ਕੋਈ ਲਹਿਰ ਦੇ ਵਿੱਚ ਜਾਂਦਾ ਉਹ ਸੋਚਣ ਵਾਲੇ ਬੰਦੇ ਹੁੰਦੇ ਆ, ਉਹਨਾਂ ਨੂੰ ਗਾਈਡ ਕਰਕੇ ਕਿੱਧਰਲੇ ਪਾਸੇ ਵੀ ਲਾਇਆ ਜਾਂਦਾ। ਪੰਜਾਬੀਆਂ ਦੀ ਨਾ ਸੁਖਵਿੰਦਰ ਜੀ ਇੱਕ ਤਸੀਰ ਆ ਵੀ ਇਹਨਾਂ ਨੂੰ ਨਾ ਲੜਨ ਲਾ ਕੇ ਰੱਖੋ ਤਾਂ ਇਹ ਕਾਮਯਾਬ ਆ, ਇਹ ਹੁਣ ਲੀਡਰਸ਼ਿਪ ਦੇ ਹੱਥ ਆ ਵੀ ਇਹਨਾਂ ਨੂੰ ਕਿੱਧਰ ਲੜਨ ਲਾਉਣਾ। ਜੇ ਪੰਜਾਬੀਆਂ ਨੂੰ ਕਿਸਾਨਾਂ ਨੇ ਸਹੀ ਲੀਡਰਾਂ ਨੇ ਸਹੀ ਲੀਡਰਸ਼ਿਪ ਦੇ ਦਿੱਤੀ ਤਾਂ ਆਪਾਂ ਦਿੱਲੀ ਤੇ ਮੋਦੀ ਸਰਕਾਰ ਨੂੰ ਜਿਹੜਾ ਹਲੇ ਤੱਕ ਕਿਸੇ ਤੋਂ ਝੁਕਿਆ ਨਹੀਂ ਸੀ ਤਾਂ ਆਪਾਂ ਉਹਨੂੰ ਝੁਕਾਉਣ ਚ ਕਾਮਯਾਬ ਹੋ ਗਏ। ਪਰੰਤੂ ਉਹ ਕਿਸਾਨੀ ਅੰਦੋਲਨ ਦਾ ਵਰਤਾਰਾ ਖਤਮ ਤੋਂ ਬਾਅਦ ਲੀਡਰਸ਼ਿਪ ਵੀ ਹੁਣੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਇੱਕ ਵੱਡਾ ਲੀਡਰ ਬਣਾ ਕੇ ਥਾਪਿਆ ਗਿਆ ਤੇ ਜਿਹਨੇ ਕਿ ਹੁਣ ਨੌਜਵਾਨਾਂ ਨੂੰ ਇਸ ਪਾਸੇ ਤੋਰਤਾ ਤੇ ਜਿਹਦੇ ਆਉਣ ਵਾਲੇ ਜਿਹੜੇ
ਬਿਲਕੁਲ ਬਿਲਕੁਲ ਮੈਂ ਖਬਰ ਪੜ੍ਹ ਰਹੀ ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦੇ ਤਕਰੀਬਨ ਜਿੰਨੇ ਮੁੱਦੇ ਨੇ ਅਹਿਮ ਉਹ ਜਿਹੜੇ ਹੁਣ ਸੁਰਖੀਆਂ ਦੇ ਵਿੱਚੋਂ ਬਾਹਰ ਹੋ ਗਏ ਨੇ, ਪਰ ਅਖਬਾਰਾਂ 'ਚ ਖਬਰ ਲੱਗੀ ਕਿ 31 ਮਾਰਚ ਤੱਕ ਜਿਹੜਾ ਪੰਜਾਬ ਸਰਕਾਰ ਨੇ ਖੇਤੀ ਨੀਤੀ ਨੂੰ ਲੈ ਕੇ ਸੁਝਾਅ ਮੰਗੇ ਨੇ। ਹੁਣ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ ਉਹਦੇ ਵਿੱਚ ਕਿਸ ਪਾਸੇ ਲੋਕਾਂ ਦੇ ਇੰਟੈਂਸ਼ਨ, ਮਤਲਬ ਕਿ ਜੇ ਕਿਸੇ ਨੇ ਸੁਝਾਅ ਦੇਣੇ ਨੇ ਪਹਿਲਾਂ ਉਹ ਇਸ ਪਾਸੇ ਦੇਖੇਗਾ ਕਿ ਹਾਲਾਤ ਕਿੱਦਾਂ ਦੇ ਨੇ, ਕੀ ਪੰਜਾਬ ਰਹਿਣ ਜੋਗਾ ਰਿਹਾ ਜਾਂ ਨਹੀਂ, ਜਾਂ ਫਿਰ ਪੰਜਾਬ ਦੇ ਵਿੱਚ ਇਹ ਸਾਰਾ ਕੁਝ ਕਿਉਂ ਬਣ ਰਿਹਾ। ਮੇਰਾ ਮੈਂ ਇੱਕ ਵਾਰ ਫਿਰ ਵਿਦੇਸ਼ਾਂ ਵਾਲੇ ਮਸਲੇ ਤੇ ਹੀ ਆਉਣਾ ਕਿ ਇੱਥੋਂ ਪੰਜਾਬੀ ਜਿਹੜੇ ਨੇ, ਨੌਜਵਾਨ ਜਿਹੜੇ ਨੇ, ਜਾਂ ਜਿਹੜੀਆਂ ਪਿਛਲੀਆਂ ਪੀੜ੍ਹੀਆਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਰਹਿ ਰਹੀਆਂ ਨੇ, ਉਹ ਵਾਰ ਵਾਰ ਪੰਜਾਬ ਦੇ ਇਹਨਾਂ ਮੁੱਦਿਆਂ ਨੂੰ ਲੈ ਕੇ ਜਾਂ ਜਿਹਦੇ ਉੱਤੇ ਬਹੁਤ ਵੱਡਾ ਰੌਲਾ ਰੱਪਾ, ਜਿਹਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਚਰਚਾ ਹੋਣ ਲੱਗ ਜਾਂਦੀ ਹੈ ਕਿ ਜੀ ਇਹ ਆਪਣੀ ਧਰਤੀ ਦੇ ਉੱਤੇ ਕਿਸ ਤਰੀਕੇ ਦੇ ਨਾਲ ਖਾਲਿਸਤਾਨ ਦੀ ਮੰਗ ਜਾਂ ਰੌਲਾ ਰੱਪਾ, ਜਿਵੇਂ ਤੁਸੀਂ ਕਿਹਾ ਕਿ ਖਬਰਾਂ ਚੱਲ ਰਿਹਾ, ਇਹ ਸਾਰਾ ਕੁਝ ਭਾਰਤੀ ਅੰਬੈਸੀ ਨਾਲ ਜੁੜਿਆ ਕਿ ਜਦੋਂ ਇਹ ਇੱਥੋਂ ਜਾਣਾ ਉਦੋਂ ਵੀ ਭਾਰਤੀ ਅੰਬੈਸੀ ਨਾਲ ਸਾਹਮਣਾ ਕਰਨਾ, ਉੱਥੇ ਜਾ ਕੇ ਵੀ ਭਾਰਤੀ ਅੰਬੈਸੀ ਨਾਲ ਕੰਮ ਕਰ ਰਹਿੰਦਾ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਆਉਣਾ ਹੈ ਜਾਂ ਮੁਲਕ ਭਾਰਤ ਦੇ ਵਿੱਚ ਆਉਣਾ ਜਾਂ ਕਿਤੇ ਵੀ ਜਾਣਾ, ਉਹ ਸਾਰਾ ਕੁਝ ਉਵੇਂ ਚੱਲਦਾ। ਫਿਰ ਉੱਥੇ ਜਾ ਕੇ ਰੌਲਾ ਕਿਉਂ ਪੈਂਦਾ ਆ, ਕਿਉਂ ਭਾਰਤੀ ਅੰਬੈਸੀ ਨੂੰ ਘੇਰਿਆ ਜਾਂਦਾ ਹੈ ਜਾਂ ਉੱਥੇ ਤਿਰੰਗੇ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਲੀਰੋ ਲੀਰ ਕੀਤਾ ਜਾਂਦਾ, ਉਹਦੇ ਨਾਲ ਇੱਕ ਬਹੁਤ ਵੱਡੀ ਮਤਲਬ ਕਿ ਸਾਖ ਨੂੰ ਢਾਹ ਲੱਗਦੀ ਆ ਕਿ ਆਖਿਰਕਾਰ ਇਹ ਕਿਹੜੀ ਮਨੋਬਿਰਤੀ ਦੇ ਲੋਕ ਨੇ ਕਿ ਇੱਥੇ ਆ ਕੇ ਵਿਦੇਸ਼ਾਂ ਵਿੱਚ ਆ ਕੇ ਵੀ ਜਿਹੜੇ ਮੁਲਕ ਦੇ ਵਿੱਚ ਤਰੱਕੀ ਕਰਦੇ ਨੇ, ਉੱਥੇ ਆ ਕੇ ਵੀ ਆਪਣੇ ਜਿਹੜੇ ਅਕਸ ਨੂੰ ਇਸ ਤਰੀਕੇ ਨਾਲ ਰਿਪ੍ਰੈਜੈਂਟ ਕਰਦੇ ਨੇ। ਸੁਖਵਿੰਦਰ ਜੀ, ਤੁਸੀਂ ਪਿੱਛੇ ਨਾ ਕੁਛ ਦਿਨਾਂ 'ਚ ਖਬਰਾਂ ਪੜ੍ਹੀਆਂ ਹੋਣੀਆਂ ਵੀ ਟੋਰਾਂਟੋ ਦੇ ਵਿੱਚ ਮੰਦਿਰ ਦੇ ਬਾਹਰ ਖਾਲਿਸਤਾਨ ਦੇ ਨਾਅਰੇ ਲਿਖੇ ਗਏ, ਆਸਟ੍ਰੇਲੀਆ ਦੇ ਵਿੱਚ ਉੱਥੇ ਗੁਰਦੁਆਰੇ ਜਿੱਥੇ ਰੈਫਰੈਂਡਮ ਚੱਲ ਰਿਹਾ ਸੀ ਉੱਥੇ ਮੂਹਰੇ ਤਿਰੰਗਾ ਲੈ ਕੇ ਜਾ ਰਿਹਾ ਲੋਕ, ਉੱਥੇ ਵੀ ਮੰਦਿਰ ਦੇ ਵਿੱਚ ਆਪਸ ਦੇ ਵਿੱਚ ਸਿੱਖਾਂ ਦੇ ਤੇ ਹਿੰਦੂਆਂ ਦਾ ਬਾਹਰਲੇ ਮੁਲਕਾਂ ਦੇ ਵਿੱਚ ਵੀ ਟਕਰਾਅ ਤੱਕ ਦੀ ਸਥਿਤੀ ਬਣੀ ਇਹ ਮਤਲਬ। ਪਰੰਤੂ ਤੁਸੀਂ ਇਹ ਦੇਖੋ ਵੀ ਕੈਨੇਡਾ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਪੰਜਾਬੀ ਤੇ ਸਿੱਖ ਵੱਸ ਰਹੇ ਆ, ਏਦਾਂ ਹੀ ਅਮਰੀਕਾ ਦੇ ਵਿੱਚ ਵੀ ਆ। ਜੇ ਅੰਬੈਸੀ ਦੇ ਮੂਹਰੇ ਇੰਗਲੈਂਡ ਦੇ ਵਿੱਚ ਦੇਖੀਏ ਤਾਂ 150 ਬੰਦਾ ਹੋਊਗਾ, ਏਦਾਂ ਹੀ ਸੈਨ ਫਰਾਂਸਿਸਕੋ 100 ਬੰਦੇ, 150 ਤੋਂ ਵੱਧ ਨਹੀਂ ਹੋਣਾ। ਤੇ ਜੇ ਆਪਾਂ ਉਹਨਾਂ ਦੀ ਗਿਣਤੀ ਕੱਢੀ ਜਾਵੇ ਤਾਂ ਉਹ ਮਤਲਬ 1% ਤੋਂ ਵੀ ਕਿਤੇ 0.1% ਬਣਦੇ ਆ। ਪਰੰਤੂ ਇਹ ਜਿਹੜਾ ਵਰਤਾਰਾ ਵਾਪਰ ਰਿਹਾ ਤੇ ਇਹਨੂੰ ਖਬਰਾਂ ਦੇ ਵਿੱਚ ਥਾਂ ਮਿਲਦੀ ਆ। ਪਰੰਤੂ ਜੇ ਆਪਾਂ ਇਹ ਦੇਖੀਏ ਵੀ ਕੌਣ ਬੰਦੇ ਕਰਨ ਵਾਲੇ ਆ ਤਾਂ ਇਹ ਪਿੱਛੇ ਇਹਨਾਂ ਦੇ ਸਾਜ਼ਿਸ਼ੀ ਤਾਕਤਾਂ ਹੀ ਕਰਵਾਉਂਦੀਆਂ। ਮੈਂ ਇਹਦੇ ਨਾਲ ਜੁੜੀ ਹੋਈ ਗੱਲ ਇੱਕ ਕਰਦਾ, 1984 ਦੇ ਵਿੱਚ ਜੂਨ ਦੇ ਵਿੱਚ ਬਲੂ ਸਟਾਰ ਆਪਰੇਸ਼ਨ ਹੁੰਦਾ ਜਦੋਂ, ਉਸ ਤੋਂ ਬਾਅਦ ਇੰਗਲੈਂਡ ਤੋਂ ਆਪਣਾ ਕੈਨੇਡਾ ਤੋਂ ਵੈਨਕੂਵਰ ਤੋਂ ਉੱਡਣ ਵਾਲਾ ਏਅਰ ਇੰਡੀਆ ਦਾ ਕਨਿਸ਼ਕਾ ਜਹਾਜ਼ ਸੀ ਜਿਹੜਾ ਉਹ ਹਵਾ ਦੇ ਵਿੱਚ ਆ ਕੇ ਉਹ ਤਬਾਹ ਹੋ ਜਾਂਦਾ, ਉਹਦੇ ਵਿੱਚ 300 ਤੋਂ ਵੱਧ ਯਾਤਰੂਆਂ ਦੀ ਜਾਨ ਜਾਂਦੀ ਆ। ਉਹਦੀ ਜਿਹੜੀ ਜਾਂਚ ਕੀਤੀ ਗਈ ਸੀ ਉਹ ਜਾਨੀ ਕਿ ਜਾਂਚ ਦੇ ਵਿੱਚੋਂ ਕਿਸੇ ਨੂੰ ਵੀ ਜਾਨੀ ਕਿ 2-3 ਬੰਦੇ ਰਿਪੂਦਨ ਮਲਿਕ ਜਿਹਨਾਂ ਦੇ ਪਿੱਛੇ ਜੇ ਕਤਲ ਹੋ ਗਿਆ ਸੀਗਾ ਤੇ ਇਹ ਆਪਣਾ ਮੈਨੂੰ ਹੁਣ ਨਾ ਭੁੱਲ ਰਿਹਾ, ਉਦੋਂ ਮੈਨੂੰ ਯਾਦ ਸੀ ਕਿ ਉਹਦੇ ਵਿੱਚ ਜਾਨੀ ਕਿ ਨਾ ਇੱਕ ਪਾਤਰ ਇਹ ਸੀਗਾ ਜਿਹੜਾ ਕਿ 2 ਦਿਨ ਪਹਿਲਾਂ ਤੱਕ ਬੰਬ ਧਮਾਕੇ ਤੋਂ ਹੋਣ ਤੱਕ ਪਹਿਲਾਂ ਤੱਕ ਬੱਬਰ ਖਾਲਸਾ ਦਾ ਮੈਂਬਰ ਸੀ। 2 ਦਿਨ ਪਹਿਲਾਂ ਜਦੋਂ ਸਾਰੀ ਤਿਆਰੀ ਹੋ ਗਈ ਉਹ ਕਹਿੰਦਾ ਵੀ ਮੈਂ ਬੱਬਰ ਖਾਲਸਾ ਛੱਡਤੀ, ਤੇ ਮੈਨੂੰ ਉਹਦਾ ਨਾਂ ਸ਼ਾਇਦ ਗਿੱਲ ਸੀ ਕੋਈ ਉਹ, ਤੇ ਉਸ ਤੋਂ ਬਾਅਦ ਜਾਨੀ ਕਿ ਬੰਬ ਧਮਾਕਾ ਹੋ ਜਾਂਦਾ ਤੇ ਉਸ ਬਾਰੇ ਜਾਨੀ ਕਿ ਉਹ ਜਿਹੜੀ ਸਰਕਾਰ ਨੇ ਰਿਪੋਰਟ ਤਿਆਰ ਕੀਤੀ ਜਾਂਚ ਉਹਦੇ ਵਿੱਚ ਲਿਖਿਆ ਗਿਆ ਵੀ ਉਸ ਤੋਂ ਬਾਅਦ ਉਹ ਇੰਗਲੈਂਡ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਉਹਦਾ ਪਤਾ ਨਹੀਂ। ਤੁਸੀਂ ਹੁਣ ਅੰਦਾਜ਼ਾ ਲਾਓ ਵੀ ਉਹ ਬੰਦਾ ਕੌਣ ਹੋ ਸਕਦਾ, ਵੀ ਉਹ ਕਿਸੇ ਤਾਕਤ ਵੱਲੋਂ ਭੇਜਿਆ ਗਿਆ, ਉਹਨੇ ਉੱਥੇ ਉਹ ਪਲੈਨਿੰਗ ਕਰਵਾਤੀ ਬੱਬਰ ਖਾਲਸਾ ਦੇ ਜਿਹੜੇ ਖਾੜਕੂ ਸੀਗੇ ਉਹਨਾਂ ਤੋਂ ਬੰਬ ਰਖਾ ਤੇ ਜਦ ਉਹਨੂੰ ਪਤਾ ਲੱਗਿਆ ਵੀ ਹੁਣ ਐਗਜੀਕਿਊਟ ਹੋ ਜਾਣਾ ਤੇ ਉਹ ਛੱਡ ਕੇ ਉੱਥੋਂ ਲਾਪਤਾ ਹੋ ਗਿਆ। ਸੋ ਏਦਾਂ ਬੜੀਆਂ ਜਿਹੜੀਆਂ ਸਾਜ਼ਿਸ਼ਾਂ ਚੱਲੀਆਂ ਜਾਂਦੀਆਂ ਵੀ ਏਦਾਂ ਦੇ ਕਾਰਵਾਈਆਂ ਕਰਾਈਆਂ ਜਾਂਦੀਆਂ ਵੀ ਜਿਹਨਾਂ ਨਾਲ ਕਮਿਊਨਿਟੀਆਂ ਦੇ ਵਿੱਚ ਵੰਡ ਪਵੇ ਤੇ ਸਿੱਖਾਂ ਦੇ ਮੱਥੇ ਦੇ ਉੱਪਰ ਜਿਹੜਾ ਕਲੰਕ ਲੱਗ ਜਾਏ ਵੀ ਇਹ ਸ਼ਾਂਤੀਪੂਰ ਨਾਲ ਰਹਿਣਾ ਨਹੀਂ ਜਾਣਦੇ, ਇਹ ਆਪਣਾ ਅੱਤਵਾਦੀ ਆ, ਜੇ ਇਹ ਅਲੱਗ ਆਉਵਾਦੀ ਪੰਜਾਬੀ ਦੇ ਵਿੱਚ ਕੀ ਹੋਊਗਾ, ਵੱਖਵਾਦੀ ਆ, ਤੇ ਮਤਲਬ ਜਾਨੀ ਕਿ ਸੋ ਇਸ ਤਰ੍ਹਾਂ ਨਾਲ ਆਪਣਾ ਉੱਪਰ ਹੈਗੇ ਫ੍ਰਿੰਜ ਐਲੀਮੈਂਟ ਆ। ਇਹਦੇ ਵਿੱਚ ਉਹ ਲੋਕ ਜੁੜੇ ਹੋਏ ਆ ਬਹੁਤੇ ਜਾਨੀ ਇਹਨਾਂ ਮੁਲਕ ਸ਼ਹਿਰਾਂ ਦੇ ਮੁਲਕਾਂ ਦੇ ਵਿੱਚ ਜਿਹੜੇ ਕਿ ਇਸ ਤੱਤ ਤੋਂ ਲੋਕਾਂ ਤੋਂ ਉਹਨਾਂ ਨੂੰ ਭਾਵਕ ਕਰਕੇ ਵੀ ਸ਼ਹੀਦਾਂ ਦੇ ਨਾਂ ਤੇ ਪੈਸੇ ਇਕੱਠੇ ਕਰਨੇ ਤੇ ਉਹਨਾਂ ਨੇ ਆਪਣੇ ਕਾਰੋਬਾਰ ਖੜੇ ਕੀਤੇ ਹੋਏ ਹਨ, ਇਹ ਗੱਲ ਹੁਣ ਬਹੁਤੇ ਲੋਕਾਂ ਨੂੰ ਪਤਾ ਵੀ ਲੱਗ ਗਈ ਆ। ਪਰੰਤੂ ਗੱਲ ਫਿਰ ਉੱਥੇ ਆਸਥਾ ਤੇ ਆ ਜਾਂਦੀ ਆ ਤੇ ਉਹ ਫਿਰ ਮੁੜ ਕੇ ਗੁਰਦੁਆਰੇ ਜਾ ਕੇ ਮੱਥਾ ਟੇਕਦੇ ਆ ਕਿਉਂਕਿ ਉੱਥੇ ਪ੍ਰਚਾਰ ਹੀ ਇਸ ਗੱਲ ਦਾ ਹੁੰਦਾ। ਤੇ ਜਦੋਂ ਹੁਣ ਜਿਵੇਂ ਅੱਜ ਤੋਂ 4 ਦਿਨ ਪਹਿਲਾਂ ਤੱਕ ਸਾਰੇ ਲੋਕ ਅੰਮ੍ਰਿਤਪਾਲ ਨੂੰ ਮਾੜਾ ਕਹਿ ਰਹੇ ਸੀ ਵੀ ਉਹਨੇ ਦਰਬਾਰ ਉੱਥੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪਾਲਕੀ ਦੇ ਵਿੱਚ ਲੈ ਕੇ ਗਿਆ ਉਹ ਗਲਤ ਕੀਤਾ, ਸਿੱਖੀ ਨੂੰ ਢਾਹ ਲਾਈ ਹੈ ਇਹਦੇ ਨਾਲ। ਪਰੰਤੂ ਜਦੋਂ ਦਾ ਹੁਣ ਇਹ ਸਾਰਾ ਵਰਤਾਰਾ ਕੀਤਾ ਗਿਆ ਜਾਣ ਬੁੱਝ ਕੇ ਪਲੈਨ ਇਸ ਢੰਗ ਨਾਲ ਕੀਤਾ ਗਿਆ ਵੀ ਇਸ ਨੂੰ ਵੱਡਾ ਕੀਤਾ ਜਾਵੇ, ਇਸ ਤੋਂ ਬਾਅਦ ਹੁਣ ਕਈ ਲੋਕ ਜਿਹੜੇ ਪਹਿਲਾਂ ਉਹਨੂੰ ਮਾੜਾ ਕਹਿ ਰਹੇ ਸੀ ਤੇ ਮੇਰੇ ਨਾਲ ਵੀ ਬਹੁਤਿਆਂ ਦੀ ਗੱਲਾਂ ਹੋਈਆਂ ਜਾਨੀ ਕਿ ਇੰਡੀਆ ਦਾ ਹਾਲੇ ਕੀ ਘੱਟ ਹੋਈ ਕਿਉਂਕਿ ਇੰਟਰਨੈਟ ਬੰਦ ਆ ਜਾਨੀ ਇੱਥੇ ਕੈਨੇਡਾ ਅਮਰੀਕਾ ਦੇ ਵਿੱਚ, ਉਹਨਾਂ ਦੇ ਵਿੱਚੋਂ ਵੀ ਕਈ ਬੰਦਿਆਂ ਨੂੰ ਸਿੰਪਥੀ ਹੋ ਗਈ ਅੰਮ੍ਰਿਤਪਾਲ ਨਾਲ ਵੀ ਧੱਕਾ ਕੀਤਾ ਜਾ ਰਿਹਾ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਿੱਖਾਂ ਨਾਲ ਧੱਕਾ ਹੋ ਰਿਹਾ। ਸੋ ਇਹ ਧੱਕਾ ਜਦੋਂ ਵਾਰ ਵਾਰ 2-3 ਵਾਰੀ ਹੋਊਗਾ
ਤਾਂ ਉਹ ਤੋਂ ਬਾਅਦ ਬੰਦੇ ਲੋਕ ਉਹਦੇ ਪਿੱਛੇ ਲੱਗ ਜਾਣਗੇ ਤੇ ਜਿਹੜੇ ਮਤਲਬ ਨਿਊਟਰਲ ਬੰਦੇ ਬੈਠੇ ਆ ਉਹ ਵੀ ਉਸ ਖੇਮੇ 'ਚ ਜਾ ਖੜੇ ਹੋਣਗੇ। ਸੋ ਇਹ ਜਾਣ ਬੁੱਝ ਕੇ ਇਹ ਵਰਤਾਂਤ ਰਚੇ ਜਾਂਦੇ ਆ, ਥੋਪਿਆ ਜਾਂਦਾ। ਹੁਣ ਜਿਵੇਂ ਕਿ ਅੰਮ੍ਰਿਤਪਾਲ ਸਿੰਘ ਨੂੰ ਫੜਨਾ ਇੱਕ ਸਿੰਪਲ ਗੱਲ ਸੀ, ਸਿੰਪਲੀ ਵੀ ਉਹਨੂੰ ਘਰੇ ਸੁੱਤੇ ਪਏ ਨੂੰ ਫੜਿਆ ਜਾ ਸਕਦਾ ਸੀ। ਉਹਨੂੰ ਐਡਾ ਵੱਡਾ ਬਣਾਇਆ ਗਿਆ ਤੇ ਹਾਲੇ ਤੱਕ ਵੀ ਫੜਿਆ ਨਹੀਂ ਗਿਆ, ਜਿਹਦੇ ਕਿ ਸਾਰੇ ਜਾਣੀ ਕਿ ਸ਼ੱਕ ਕਰਦੇ ਆ, ਮਤਲਬ ਵੀ ਐਡੀ ਪੰਜਾਬ ਪੁਲਿਸ ਹੋਵੇ ਤੇ ਇੱਕ ਬੰਦਾ ਕਿਵੇਂ ਗਾਇਬ ਹੋ ਜਾਵੇ। ਸੋ ਤਾਂ ਹੀ ਮੈਂ ਕਹਿ ਰਿਹਾ ਵੀ ਇਹਦਾ ਅਗਲਾ ਚੈਪਟਰ ਵੀ ਖੁੱਲੂਗਾ ਥੋੜੇ ਸਮੇਂ ਬਾਅਦ। ਤੇ ਦੂਸਰੀ ਗੱਲ ਨਾਲ ਇਹ ਹੈ ਵੀ ਜਿਹੜਾ ਇਹ ਵਰਤਾਂਤ ਸਿਰਜਿਆ ਗਿਆ, ਇਹ ਵਰਤਾਂਤ ਨੂੰ ਸਿਰਜਣ ਦੇ ਵਿੱਚ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦੋਨਾਂ ਨੇ ਰਲ ਕੇ ਚਲਾਇਆ। ਤੇ ਹੁਣ ਤੁਸੀਂ ਇਹ ਦੇਖੋ ਕਿ ਇਸ ਵਰਤਾਂਤ ਦੇ ਨਾਲ ਹੋਣਾ ਕੀ ਆ। ਇਸ ਵਰਤਾਂਤ ਦੇ ਨਾਲ ਇਹ ਹੋਊਗਾ ਵੀ ਸਿੱਖ ਵਰਸੇ ਸਾਰਾ ਇੰਡੀਆ ਖੜਾ ਕੀਤਾ ਜਾਊਗਾ, ਜਿਵੇਂ 84 ਦੇ ਵਿੱਚ 85 ਦੇ ਵਿੱਚ ਇੰਦਰਾ ਗਾਂਧੀ ਨੇ ਖੜਾ ਕੀਤਾ ਸੀ। ਸੋ ਉਹਦੇ ਵਿੱਚੋਂ ਕਿਹਨੂੰ ਲਾਭ ਹੋਊਗਾ? ਦੇਖਣ ਨੂੰ ਤਾਂ ਆਪਾਂ ਕਹਾਂਗੇ ਵੀ ਬੀਜੇਪੀ ਨੂੰ ਫਾਇਦਾ ਹੋਊਗਾ, ਪਰੰਤੂ ਨਹੀਂ, ਆਮ ਆਦਮੀ ਪਾਰਟੀ ਨੂੰ ਵੀ ਫਾਇਦਾ ਹੋਊਗਾ ਇਹਦੇ ਚ, ਕਿਉਂਕਿ ਕੇਜਰੀਵਾਲ ਵੀ ਉਹੀ ਲੈਣ ਤੇ ਚੱਲ ਰਿਹਾ ਜਿਹੜੀ ਤੇ ਬੀਜੇਪੀ ਚੱਲ ਰਹੀ ਆ, ਉਹ ਵੀ ਉਹੀ ਪ੍ਰੋ ਹਿੰਦੂ ਤੇ ਪ੍ਰੋ ਉਹ। ਹੁਣ ਕੇਜਰੀਵਾਲ ਤੁਸੀਂ ਦੇਖ ਲਿਓ ਆਉਣ ਵਾਲੇ ਸਮੇਂ ਦੇ ਵਿੱਚ ਜਦ ਗੁਜਰਾਤ ਜਾਂ ਮਹਾਰਾਸ਼ਟਰ ਚ ਜਾ ਕੇ ਲੈਕਚਰ ਦਊਗਾ, ਕਹੂਗਾ ਹਮਨੇ ਪੰਜਾਬ ਮੇ ਖਾਲਿਸਤਾਨੀਓ ਕੋ ਪਕੜ ਪਕੜ ਕਰ ਬਾਂਧ ਦਿਆ ਹਨ, ਉਨਕੇ ਰਾਜੇ ਖਤਮ ਕਰ ਦਈਏ। ਇਹ ਕੇਜਰੀਵਾਲ ਬੀਜੇਪੀ ਮੋਦੀ ਨਾਲੋਂ ਵੱਧ ਆਪਣਾ ਚੀਕਾ ਮਾਰ ਮਾਰ ਕੇ ਕਹੂਗਾ। ਪਰੰਤੂ ਇੱਥੇ ਮੈਨੂੰ ਦੁੱਖ ਲੱਗਦਾ ਵੀ ਭਗਵੰਤ ਮਾਨ ਤਾਂ ਪੰਜਾਬ ਦਾ ਮੁੱਖ ਮੰਤਰੀ ਆ, ਉਹਨੂੰ ਤਾਂ ਪੰਜਾਬ ਨਾਲ ਖੜਨਾ ਚਾਹੀਦਾ ਸੀ। ਜੇ ਪੰਜਾਬ ਦੇ ਵਿੱਚ ਦੁਬਾਰਾ ਦੌਰ ਕਾਲਾ ਦੌਰ ਸ਼ੁਰੂ ਹੁੰਦਾ ਤਾਂ ਉਹ ਭਗਵੰਤ ਮਾਨ ਦੇ ਸਿਰੋਂ ਸ਼ੁਰੂ ਹੋਊਗਾ। ਸੋ ਇਹ ਬੜੀ ਵੱਡੀ ਵਿਚਾਰਨ ਦੀ ਗੱਲ ਆ ਵੀ ਪੰਜਾਬ ਦੀ ਤਰਾਸਦੀ ਸੁਖਵਿੰਦਰ ਜੀ ਇਹ ਰਹੀ ਆ ਵੀ ਪੰਜਾਬ ਦੇ ਕੋਈ ਵੀ ਮੁੱਖ ਮੰਤਰੀ ਜਾਂ ਲੀਡਰ ਪੰਜਾਬ ਦੇ ਸਕੇ ਹੋਣ ਨਾਲੋਂ ਜਾਂ ਤਾਂ ਉਹ ਆਪਣੇ ਸਕੇ ਰਹੇ ਤੇ ਜਾਂ ਉਹ ਮਤਲਬ ਕੁਛ ਕਰ ਨਹੀਂ ਸਕੇ। ਪੰਜਾਬ ਦਾ ਜੇ ਆਪਣਾ 47 ਤੋਂ ਬਾਅਦ ਮੁੱਖ ਮੰਤਰੀ ਦੇਖੀ ਤਾਂ ਸਿਰਫ ਪ੍ਰਤਾਪ ਸਿੰਘ ਕੈਰੋਂ ਆ, ਜਿਹਨਾਂ ਨੇ ਪੰਜਾਬ ਦੇ ਹੱਕਾਂ ਨਾਲ ਨਹਿਰੂ ਨਾਲ ਵੀ ਲੜ ਪੈਂਦੇ ਸੀ ਤੇ ਪੰਜਾਬੀ ਨਾਲ ਵੀ ਲੜਦੇ ਸੀਗੇ ਵੀ ਤੁਸੀਂ ਸਿਆਣੇ ਬਣੋ ਆਹ ਕੁਛ ਕਰੋ। ਉਹਨਾਂ ਨੂੰ ਜੇ ਨਹੀਂ ਚੱਲਣ ਦਿੱਤਾ ਗਿਆ ਤਾਂ ਭਾਰਗਵ ਵਰਗਿਆਂ ਜਾਂ ਹੋਰਾਂ ਨੇ ਮਤਲਬ ਵੀ ਉਹ ਹਿੰਦੂ ਸਿੱਖ ਵਾਲੇ ਕੰਮ ਕਰਕੇ ਨਹੀਂ ਚੱਲਣ ਦਿੱਤਾ, ਨਹੀਂ ਪੰਜਾਬ ਖਾਤਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ। ਜੇ PAU ਬਣਾਈ ਗਈ, ਭਾਖੜਾ ਨੰਗਲ ਬਣਾਇਆ ਗਿਆ, ਚੰਡੀਗੜ੍ਹ ਬਣਾਇਆ ਗਿਆ, ਆਪਣੀ ਜ਼ਮੀਨਾਂ ਦੀ ਜਿਹੜੀ ਮਰੱਬੇਬੰਦੀ ਕੀਤੀ, ਮਤਲਬ ਉਹ ਸਭ ਬਹੁਤ ਗੱਲਾਂ ਉਹਨਾਂ ਨੂੰ ਦਿੱਤੀਆਂ ਜਾ ਸਕਦੀਆਂ, ਉਹ ਪੰਜਾਬ ਦਾ ਉਹਨਾਂ ਨੂੰ ਸੀ ਵੀ ਤਰੱਕੀ ਕਰਨੀ ਆ। ਪਰੰਤੂ ਭਗਵੰਤ ਮਾਨ ਤੋਂ ਇਸ ਪਾਸੇ ਕੁਛ ਦਿਖਦਾ ਨਹੀਂ। ਹੁਣ ਤੁਸੀਂ ਗੱਲ ਕੀਤੀ ਖੇਤੀ ਨੀਤੀ ਦੀ, ਮੈਂ ਹੁਣ 3 ਦਿਨ ਤੋਂ ਫੋਨ ਕਰਨ ਖਾਤਰ ਇੱਥੇ ਜਾਣੀ ਕਿ ਵਿਚਾਰ ਕਰਨੀ ਸੀਗੀ। ਮੈਂ ਆਪਣਾ ਤੁਸੀਂ ਆਰਟੀਕਲ ਪੜ੍ਹਿਆ ਹੋਣਾ, ਮਤਲਬ ਵੀ ਖੇਤੀ ਨੀਤੀ ਬਣਾਈ ਕਿਵੇਂ ਜਾਵੇ, ਉਹ ਵਿਦਵਾਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਪਰੰਤੂ ਇੰਟਰਨੈਟ ਨਾ ਚੱਲਦਾ ਹੋਣ ਕਰਕੇ ਮੇਰੀ ਉਸ ਜ਼ਰੂਰੀ ਮੁੱਦੇ ਦੇ ਉੱਪਰ ਗੱਲ ਨਹੀਂ ਹੋ ਸਕੀ ਕਿਸੇ ਨਾਲ। ਸੋ ਇਹ ਪੰਜਾਬ ਦੇ ਵਿੱਚ ਇਹ ਜਿਹੜਾ ਵਰਤਾਰਾ ਇਹ ਪੰਜਾਬੀਆਂ ਦੇ ਉੱਪਰ ਥੋਪਿਆ ਜਾ ਰਿਹਾ, ਇਹਦੀ ਸਕ੍ਰਿਪਟ ਦਿੱਲੀ ਦੇ ਵਿੱਚ ਬਹਿ ਕੇ ਲਿਖੀ ਗਈ, ਪੰਜਾਬ ਸਰਕਾਰ ਨਾਲ ਰਲ ਕੇ ਲਾਗੂ ਕਰ ਰਹੀ ਆ। ਪਰੰਤੂ ਮੈਨੂੰ ਲੱਗਦਾ ਵੀ ਬੀਜੇਪੀ ਨੇ ਲਿਖੀ ਤਾਂ ਸਕ੍ਰਿਪਟ ਆਪਣੇ ਫਾਇਦੇ ਖਾਤਰ ਆ ਤੇ ਕੇਜਰੀਵਾਲ ਨੇ ਇਹਦੇ ਚੋਂ ਫਾਇਦਾ ਲੈ ਜਾਣਾ, ਪਰ ਹਾਂ ਪੰਜਾਬ ਦਾ ਮੁੱਖ ਮੰਤਰੀ ਕਟਹਿਰੇ ਦੇ ਵਿੱਚ ਖੜਾ ਹੋਊਗਾ ਇਸ ਖਾਤਰ, ਕਿਉਂਕਿ ਉਹਨੇ ਪੰਜਾਬੀਆਂ ਦਾ ਸਾਥ ਨਹੀਂ ਦਿੱਤਾ। ਪਰ ਇਹਦੇ ਵਿੱਚ ਇਹ ਵੀ ਤਾਂ ਕਿਹਾ ਜਾ ਰਿਹਾ ਨਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਇਹ ਪ੍ਰਾਪਤੀ ਹੈ ਕਿ ਕਿਸੇ ਤੇ ਕੋਈ ਗੋਲੀ ਨਹੀਂ, ਕੋਈ ਡਾਂਗ ਨਹੀਂ ਚੱਲੀ ਤੇ ਬੜੀ ਮਤਲਬ ਕਿ ਕਾਨੂੰਨੀ ਤਰੀਕੇ ਦੇ ਨਾਲ ਇਹ ਸਾਰੇ ਜਿਵੇਂ ਤੁਸੀਂ ਕਿਹਾ ਕਿ ਫ੍ਰਿੰਜ ਐਲੀਮੈਂਟ ਉਹਨਾਂ ਨੂੰ ਜਿਹੜਾ ਇੱਕ ਪਾਸੇ ਕਰ ਦਿੱਤਾ ਗਿਆ, ਕਿਹਾ ਕਈ ਅਸਮ ਭੇਜ ਦਿੱਤੇ ਗਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਂ ਕਈ ਹੋਰ ਵੱਖ ਵੱਖ ਪੰਜਾਬ ਦੀਆਂ ਜੇਲ੍ਹਾਂ ਵਿੱਚ, ਜਾਂ ਜਿਹੜੇ ਹੋਰ ਵੀ ਐਲੀਮੈਂਟ ਇਸ ਤਰੀਕੇ ਨਾਲ ਇਹਨੂੰ ਹੁਲਾਰਾ ਦਿੰਦੇ ਨੇ, ਉਹਨਾਂ ਨੂੰ ਆਪਣੇ ਤਰੀਕੇ ਨਾਲ ਨਜਿੱਠਿਆ ਜਾ ਰਿਹਾ। ਉਹ ਜਿਵੇਂ ਐਗਜ਼ਾਮਪਲਾਂ ਦਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਤਾਂ ਗੋਲੀ ਚਲਾ ਦਿੰਦੀਆਂ ਸੀ, ਅਸੀਂ ਉਸ ਤਰੀਕੇ ਨਾਲ ਨਹੀਂ ਨਜਿੱਠ ਰਹੇ, ਇਹਨੂੰ ਲੈ ਕੇ ਸ਼ਾਬਾਸ਼ ਵੀ ਕਹੀ ਜਾ ਰਹੀ ਹੈ ਕਿ ਇਹ ਇੱਕ ਚੰਗਾ ਕਦਮ। ਮੈਂ ਤੁਸੀਂ ਗੱਲ ਜੇ ਇਹਦੇ ਤੇ ਜਾਰੀ ਰੱਖਣੀ ਹੈ ਰੱਖ ਲਿਓ, ਪਰ ਮੇਰਾ ਸਵਾਲ ਨਾਲ ਇਹ ਆ ਕਿ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਇੱਥੇ ਕੈਨੇਡਾ ਦੇ ਵਿੱਚ ਜਾਂ ਬਾਹਰਲੇ ਮੁਲਕ ਜਿੱਥੇ ਜਿੱਥੇ ਵੀ ਹੋ ਰਹੇ ਥੋੜੇ ਬਹੁਤੇ ਪ੍ਰਦਰਸ਼ਨ, ਉਹ ਕੁਝ ਇੱਕ ਲੋਕ ਨੇ, ਕੁਝ ਇੱਕ ਸੈਂਕੜੇ ਲੋਕ ਨੇ ਜਿਹੜੇ ਇਸ ਤਰੀਕੇ ਨਾਲ ਕਰਦੇ ਨੇ, ਉਹਨਾਂ ਮੁਲਕਾਂ ਦੇ ਵਿੱਚ ਆਜ਼ਾਦੀ ਹੈ ਫਰੀਡਮ ਆਫ ਸਪੀਚ ਦੀ ਕਿ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਉੱਥੇ ਖਾਲਿਸਤਾਨ ਦੀ ਗੱਲ ਹੁੰਦੀ ਆ, ਤਾਂ ਫਿਰ ਉਹਨਾਂ ਉੱਤੇ ਕਾਰਵਾਈ ਨੂੰ ਲੈ ਕੇ, ਜਿਵੇਂ ਪਿੱਛੇ ਜੇ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਆਏ, ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਕਿਹਾ ਕਿ ਤੁਹਾਡੇ ਉੱਥੇ ਮੁਲਕ ਦੇ ਵਿੱਚ ਇਹ ਕੁਝ ਹੋ ਰਿਹਾ, ਤੁਸੀਂ ਇਹਦੇ ਉੱਤੇ ਕਾਰਵਾਈ ਕਰੋ, ਜਾਂ ਉਹਨਾਂ ਨੇ ਵੀ ਇਸ ਗੱਲ ਨੂੰ ਲੈ ਕੇ ਕਿਹਾ ਕਿ ਅਸੀਂ ਬਿਲਕੁਲ ਇਸ ਨੂੰ ਵਾਚ ਕਰ ਰਹੇ ਹਾਂ। ਤੇ ਇਸੇ ਢੰਗ ਨਾਲ ਜਿਵੇਂ ਕੈਨੇਡਾ ਤੋਂ ਜਗਮੀਤ ਸਿੰਘ ਹੋਰਾਂ ਨੇ ਟਵੀਟ ਕੀਤਾ, ਉਹਨਾਂ ਦੇ ਟਵਿੱਟਰ ਖਾਤੇ ਇੱਥੇ ਇੰਡੀਆ ਦੇ ਵਿੱਚ ਬੈਨ ਕਰ ਦਿੱਤੇ ਗਏ, ਜਾਂ ਹੋਰ ਵੀ ਜਿਹੜੇ ਇਸ ਮਸਲੇ ਦੇ ਉੱਤੇ ਆਪਣੇ ਵਿਚਾਰ ਰੱਖ ਰਹੇ ਟਵਿੱਟਰ ਤੇ ਇੱਥੋਂ ਦੇ ਕੈਨੇਡੀਅਨ ਸਿਆਸੀ ਆਗੂ ਜਾਂ ਵਿਦੇਸ਼ਾਂ ਚ ਬੈਠੇ ਸਿਆਸੀ ਆਗੂ ਸਿੱਖ ਆਗੂ ਜਿਹੜੇ ਨੇ, ਉਹਨਾਂ ਨੂੰ ਵੀ ਇਸ ਤਰੀਕੇ ਨਾਲ ਹੈਂਡਲ ਕੀਤਾ ਜਾ ਰਿਹਾ ਕਿ ਇਸ ਮਸਲੇ ਨੂੰ ਲੈ ਕੇ ਕਿਉਂ ਨਹੀਂ ਮਤਲਬ ਕਿ ਗੱਲਬਾਤ ਦਾ ਦੌਰ ਸ਼ੁਰੂ ਕੀਤਾ ਜਾਂਦਾ, ਜਾਂ ਵਿਦੇਸ਼ਾਂ ਚ ਬੈਠੇ ਜਿਹੜੇ ਸਿੱਖ ਨੇ, ਜਿਵੇਂ ਮੈਂ ਇੱਕ ਪੜ੍ਹ ਰਿਹਾ ਸੀ ਕੋਈ ਜਿਹੜੇ ਸੀਨੀਅਰ ਪੱਤਰਕਾਰ ਸੀਗੇ ਕੈਨੇਡਾ ਤੋਂ, ਉਹਨਾਂ ਦਾ ਆਇਆ ਹੋਇਆ ਸੀ, ਉਹਨਾਂ ਨੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਬਹੁਤ ਮਸਲੇ ਨੇ,
ਨੇ, ਪੰਜਾਬੀਆਂ ਦੇ ਬਹੁਤ ਮਸਲੇ ਨੇ, ਉਹਨਾਂ ਤੇ ਗੱਲ ਕੀਤੀ ਜਾਵੇ। ਜਿਵੇਂ ਭਾਰਤ ਕਹਿੰਦਾ ਕਿ ਸਾਡੇ ਵਿੱਚ ਦਖਲ ਅੰਦਾਜ਼ੀ ਨਾ ਕਰੋ, ਤੁਹਾਡੇ ਉੱਥੇ ਬੈਠੇ ਤੁਹਾਡੇ ਆਪਣੇ ਮਸਲੇ ਬਹੁਤ ਨੇ, ਤੁਸੀਂ ਉਹਨਾਂ ਬਾਰੇ ਗੱਲਬਾਤ ਕਰੋ, ਉਹਨਾਂ ਬਾਰੇ ਜਵਾਬਦੇਹੀ ਤੈਅ ਕਰੋ। ਇਸ ਤਰੀਕੇ ਨਾਲ ਵੀ ਗੱਲਬਾਤ ਉੱਠਦੀ ਹੈ ਕਿ ਜਿਹੜੇ ਇੱਥੇ ਖਾਲਿਸਤਾਨੀ ਵਿਦੇਸ਼ਾਂ 'ਚ ਰਹਿ ਰਹੇ ਨੇ, ਉਹ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਪੰਜਾਬ ਦੇ ਵਿੱਚ ਜੇ ਸ਼ਾਂਤੀ ਰਹੇਗੀ ਤਾਂ ਰੁਜ਼ਗਾਰ ਵਧੇਗਾ, ਵਿਕਾਸ ਹੋਏਗਾ, ਤਾਂ ਉਹਦੇ ਨਾਲ ਨੌਜਵਾਨਾਂ ਨੂੰ ਜਿਹੜਾ ਉਹ ਇੱਥੇ ਰਹਿਣ ਦੇ ਵਿੱਚ, ਜਿਵੇਂ ਕਿ ਨੌਜਵਾਨ ਪੰਜਾਬ ਦੇ ਵਿੱਚ ਰਹਿਣ, ਉਹ ਸੋਚਣਗੇ ਉਹਦੇ ਬਾਰੇ। ਨਹੀਂ ਤਾਂ ਫਿਰ ਜੇ ਇਸ ਕਿਸਮ ਦੀਆਂ ਘਟਨਾਵਾਂ ਹੋਣਗੀਆਂ ਤਾਂ ਯਕੀਨਨ ਤੌਰ ਤੇ ਵਿਦੇਸ਼ ਜਾਣਗੇ ਤੇ ਉੱਥੋਂ ਫਿਰ ਇਸ ਕਿਸਮ ਦੀਆਂ ਆਵਾਜ਼ਾਂ ਉੱਠਣਗੀਆਂ। ਜੀ ਸੁਖਵਿੰਦਰ ਜੀ, ਪਹਿਲਾਂ ਮੈਂ ਪਹਿਲੇ ਵਾਲੇ ਸਵਾਲ ਨੂੰ ਪੂਰਾ ਕਰ ਲਵਾਂ। ਜਿਵੇਂ ਤੁਸੀਂ ਗੱਲ ਕੀਤੀ ਵੀ ਵਾਕਈ ਇਹਨਾਂ ਨੇ ਸਰਕਾਰ ਆਪਣੀ ਪਿੱਠ ਥਾਪੜ ਸਕਦੀ ਹੈ ਵੀ ਅਸੀਂ ਕੋਈ ਗੋਲੀ ਨਹੀਂ ਚਲਾਈ, ਪਰੰਤੂ ਜਿਹੜਾ ਅੰਮ੍ਰਿਤਪਾਲ ਨੂੰ ਫੜਨ ਦਾ ਜਿਹੜਾ ਸਵਾਂਗ ਰਚਿਆ ਗਿਆ ਉਹਦੇ ਵਿੱਚ ਸਰਕਾਰ ਫੇਲ ਹੋਈ ਆ। ਤਿੰਨ ਦਿਨ ਤੋਂ ਹਲੇ ਤੱਕ ਸਾਰਾ ਕੁਛ ਬੰਦ ਪਿਆ ਤੇ ਅੰਮ੍ਰਿਤਪਾਲ ਹਜੇ ਵੀ ਫਰਾਰ ਆ। ਜਿਹੜੀ ਵੱਡੀ ਗੱਲ ਇਹ ਆ, ਮਤਲਬ ਵੀ ਉਹ ਵੱਜੇ ਕੇ ਪ੍ਰਧਾਨ ਮੰਤਰੀ ਵਰਗੇ ਜਿਹੜੇ ਛੋਟੇ ਪਿਆਦੇ ਕਮਲੇ ਬੰਦੇ ਨੂੰ ਅੰਦਰ ਦੇਣਾ, ਤਾਂ ਇਹ ਮਸਲਾ ਹੱਲ ਨਹੀਂ ਹੋਣਾ। ਜਿਹੜਾ ਮਤਲਬ ਜਿਹਦੇ ਕਰਕੇ ਤੁਸੀਂ ਕੀਤਾ ਉਹ ਬੰਦਾ ਤਾਂ ਤੁਹਾਡੇ ਤੋਂ ਫੜਿਆ ਨਹੀਂ ਗਿਆ ਤੇ ਪਿੱਠ ਕਾਹਦੀ ਥੱਪੜ ਪਾਉਂਦੇ ਆ ਆਪਣੀ, ਉਹ ਤਾਂ ਹੋਊਗਾ ਉੱਡੇ ਦਾ ਉੱਡਾ ਹੀ ਖੜਾ। ਕੱਲ ਨੂੰ ਫੇਰ ਉਹ ਆਊਗਾ, ਫੇਰ ਇਕੱਠ ਹੋਣਗੇ, ਫੇਰ ਥਾਣਿਆਂ ਤੇ ਕਬਜ਼ਾ ਹੋ ਸਕਦਾ। ਤੇ ਜਿਹੜਾ ਉਹਨੂੰ ਜਿਵੇਂ ਮੈਂ ਪਹਿਲਾਂ ਗਿਆ ਵੀ ਇਹ ਐਸਟੈਬਲਿਸ਼ਡ ਪ੍ਰੈਕਟਿਸ ਆ ਵੀ ਜੇ ਕਿਸੇ ਨੂੰ ਫੜਨਾ ਤਾਂ ਰਾਤ ਨੂੰ ਸੁੱਤੇ ਪਏ ਨੂੰ ਦਬੋਚਿਆ ਜਾਂਦਾ, ਨਾ ਕਿ ਸੜਕਾਂ ਤੇ ਨਾਕੇ ਲਾ ਕੇ, ਤੇ ਉਹਨੂੰ ਸਾਰਾ ਮੀਡੀਆ ਸੱਦ ਕੇ ਉੱਥੇ ਉਹਨੂੰ ਦਿਖਾਇਆ ਜਾਂਦਾ। ਸੋ ਮਤਲਬ ਇਹ ਚੀਜ਼ ਤੇ ਮੈਂ ਹੈਗਾ, ਮੈਂ ਤਾਂ ਚਾਹੁੰਦਾ ਵੀ ਇਹ ਗੱਲ ਭਗਵੰਤ ਮਾਨ ਨੂੰ ਸ਼ਾਬਾਸ਼ ਵੀ ਦੇ ਦਾਂਗੇ ਆਪਾਂ, ਜੇ ਅੱਜ ਉਹਨਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਇਹ ਕੰਮ ਮਾੜਾ ਕੀਤਾ ਤੇ ਕੱਲ ਨੂੰ ਸ਼ਾਬਾਸ਼ ਦੇਣ ਵਾਲਾ ਚ ਮੂਹਰੇ ਹੋਵਾਂਗੇ ਆਪਾਂ। ਜਿਵੇਂ ਉਹਨਾਂ ਦੀ ਖੇਤੀ ਨੀਤੀ ਦੀ ਆਪਾਂ ਨੇ, ਉਹਨਾਂ ਨੇ ਜਿਹੜੀ ਪਹਿਲਕਦਮੀ ਕੀਤੀ ਆਪਾਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਸੀ। ਤੇ ਪਰੰਤੂ ਇਸ ਪਾਸੇ ਜਿਹੜੀ ਕਿ ਨਾ ਮਤਲਬ ਵੀ ਜਿਹੜਾ ਭਵਿੱਖ ਪੁਰਾਣੀਆਂ ਇਤਿਹਾਸ ਨੂੰ ਦੇਖ ਕੇ ਜੇ ਦੇਖੀ ਤਾਂ ਉਹ ਬਹੁਤ ਕਾਲਾ ਲੱਗਦਾ। ਦੂਸਰੀ ਹੁਣ ਜਿਹੜੀ ਤੁਸੀਂ ਗੱਲ ਕੀਤੀ ਵੀ ਕੈਨੇਡਾ ਦੇ ਵਾਸਤੇ ਇਤਨੀ ਕਿ, ਇਹ ਬਿਲਕੁਲ ਗੱਲ ਸਹੀ ਆ। ਮਤਲਬ ਵੀ ਇੱਥੇ ਦੇ ਹੁਣ ਜਿਵੇਂ ਤੁਸੀਂ 700 ਵਿਦਿਆਰਥੀਆਂ ਦੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਹੁਣ ਦੇਖੋ ਜਿੰਨੇ ਵੀ ਪੰਜਾਬ ਦੇ ਵਿਦਿਆਰਥੀ ਇੱਥੇ ਆ ਰਹੇ ਆ ਕੈਨੇਡਾ ਦੇ ਵਿੱਚ, ਉਹ ਵਿਦਿਆਰਥੀ ਕੀ ਕਰ ਰਹੇ ਆ, ਉਹ ਲੇਬਰ ਫੋਰਸ 'ਚ ਐਂਟਰ ਹੋ ਰਹੇ ਆ। ਬਹੁਤ ਥੋੜੇ ਵਿਦਿਆਰਥੀ ਆ ਜਿਹੜੇ ਮਤਲਬ ਕਿ ਆਪਣੀਆਂ ਵਧੀਆ ਜੋਬਸ ਆ ਉਹਦੇ ਵਿੱਚ ਜਾਂਦੇ ਆ, ਤੇ ਮਤਲਬ ਉਹਨਾਂ ਨੂੰ ਵਿਦਿਆਰਥੀਆਂ ਦੀ ਲੁੱਟ ਹੁੰਦੀ ਆ। ਲੁੱਟਣ ਵਾਲੇ ਵੀ ਆਪਣੇ ਆ, ਇਮੀਗ੍ਰੇਸ਼ਨ ਕੰਸਲਟੈਂਟ ਤੇ ਜਿਹੜੇ ਵਕੀਲ ਆ ਉਹਨਾਂ ਨੂੰ LMIਆਂ ਲੈਣੀਆਂ ਪੈਂਦੀਆਂ ਜਾਂ ਹੋਰ ਕਰਨਾ ਪੈਂਦਾ ਸਾਰਾ ਕੁਛ। ਸੋ ਮਤਲਬ ਇੱਥੇ ਦੀਆਂ ਮੁਸੀਬਤਾਂ ਬਹੁਤ ਨੇ। ਪਰੰਤੂ ਇੱਕ ਮੈਂ ਨਾਲ ਹੋਰ ਗੱਲ ਕਰਨੀ ਚਾਹੁੰਦਾ ਵੀ ਜਿਵੇਂ ਤੁਸੀਂ ਕਿਹਾ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਨੇ ਕਿਹਾ ਜਾਂ ਇੱਥੋਂ ਦੇ ਵੀ ਕਿਹਾ ਹੋਊਗਾ। ਸੋ ਜਿਹੜੀ ਦੁਨੀਆਂ ਦੇ ਵਿੱਚ ਨਾ ਦੋ ਹੀ ਜਮਾਤਾਂ ਮੇਰੀ ਸੋਚ ਮੁਤਾਬਕ, ਇੱਕ ਜਿਹੜੀ ਰਾਜ ਕਰਨ ਵਾਲੀ ਸੱਤਾਧਾਰੀ ਜਮਾਤ ਆ ਤੇ ਇੱਕ ਜਿਹੜੀ ਪਰਜਾ, ਤੇ ਜਿਹੜੀਆਂ ਸੱਤਾਧਾਰੀ ਧਿਰ ਆ ਨਾ ਉਹ ਹਮੇਸ਼ਾ ਇੱਕ ਦੂਜੇ ਨਾਲ ਰਲ ਕੇ ਚੱਲਦੀਆਂ ਜਦੋਂ ਤੱਕ ਉਹਨਾਂ ਨੂੰ ਆਪਸ ਦੇ ਵਿੱਚ ਤਾਲਮੇਲ 'ਚ ਚੱਲਦੀਆਂ, ਤੇ ਜਿੱਦਣ ਤਾਂ ਇਹਨਾਂ ਨੂੰ ਲੱਗੂਗਾ ਵੀ ਅੰਮ੍ਰਿਤਪਾਲ ਸਾਡੇ ਖਾਤਰ ਫਾਇਦੇ ਵਾਲਾ ਤਾਂ ਉਹਨੂੰ ਭਾਰਤ ਸਰਕਾਰ ਵੀ ਕੁਛ ਨਹੀਂ ਕਹੂਗੀ, ਉਹਨੂੰ ਦੁਬਈ ਵਾਲੀ ਸਰਕਾਰ ਵੀ ਕੁਛ ਨਹੀਂ ਕਹੂ, ਇੰਗਲੈਂਡ ਵਾਲੀ ਵੀ, ਕੈਨੇਡਾ ਵਾਲੀ ਵੀ, ਅਮਰੀਕਾ ਵਾਲੀ ਵੀ। ਜਿੱਦਣ ਲੱਗੂਗਾ ਵੀ ਇਹ ਹਾਂ ਸਾਡੀ ਸੱਤਾ ਖਾਤਰ ਖਤਰਾ ਹੋ ਗਿਆ, ਤੇ ਉਦੋਂ ਨੇ ਸਾਰੀਆਂ ਤਰ੍ਹਾਂ ਇਕੱਠੀਆਂ ਹੋ ਕੇ ਉਹਨੂੰ ਖਤਮ ਕਰ ਦੇਣੀ ਆ। ਸੋ ਮਤਲਬ ਗੱਲ ਹੈਗੀ ਆ ਇਹ ਵੀ ਸਾਡੇ ਲੋਕਾਂ ਦੇ ਮੁੱਦੇ ਕੀ ਆ, ਆਪਾਂ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ। ਜਿਹੜੀ ਇਹ ਫਰਿੰਜ ਐਲੀਮੈਂਟਸ ਆ ਇਹ ਭਾਵਕਤਾ ਦੇ ਬਹੁਤਿਆਂ ਨੂੰ ਸਮਝ ਨਹੀਂ ਹੁੰਦੀ। ਜਿਵੇਂ ਹੁਣ ਨਵੇਂ ਬੱਚੇ ਆ ਰਹੇ ਆ ਇੱਥੇ, ਉਹ ਸਾਰੇ ਆਪਣੇ 95 ਤੋਂ ਬਾਅਦ ਦੇ ਜੰਮੇ ਹੋਏ ਆ ਬਹੁਤੇ, ਉਹਨਾਂ ਨੇ 84 ਤੋਂ 95 ਤੱਕ ਦਾ ਜਿਹੜਾ ਮਾੜਾ ਦੌਰ ਉਹ ਸੁਪਨੇ ਚ ਕਿਆਸ ਵੀ ਨਹੀਂ ਸਕਦੇ। ਉਹ ਨਹੀਂ ਸੋਚ ਸਕਦੇ ਵੀ ਕਿਵੇਂ ਪੁਲਿਸ ਚੱਕ ਕੇ ਲੈ ਜਾਂਦੀ ਸੀ, ਤੇ ਨਾਲੇ ਉਹਨਾਂ ਦੀ ਹਲੇ ਸਮਝ ਇਸ ਲੈਵਲ ਤੱਕ ਵਿਕਸਿਤ ਨਹੀਂ ਹੋਈ ਵੀ ਅਸੀਂ ਇਤਿਹਾਸ ਤੋਂ ਦੇਖ ਕੇ ਆਪਾਂ ਸੇਧ ਲਈਏ ਵੀ ਆਪਣਾ ਜੇ ਕੋਈ ਵੀ ਸੰਘਰਸ਼ ਜਾਂ ਕੋਈ ਵੀ ਕੰਮ ਵਿੱਢਿਆ ਜਾਂਦਾ ਤਾਂ ਉਹਦਾ ਸਭ ਤੋਂ ਪਹਿਲਾਂ ਇਹ ਮੁੱਦਾ ਹੁੰਦਾ ਵੀ ਮੈਂ ਪ੍ਰਾਪਤ ਕੀ ਕਰਨਾ ਹੈ, ਕੀ ਜਿਹੜੇ ਇਹਨਾਂ ਆਪਣਾ ਅੰਬੈਸੀਆਂ ਦੇ ਵਿਰੁੱਧ ਜਾ ਕੇ ਜਿਹੜੇ ਇਹਨੇ ਇੰਗਲੈਂਡ 'ਚ ਝੰਡਾ ਲਾਇਆ ਉਹਨਾਂ ਦਾ ਕੋਈ ਉਦੇਸ਼ ਸੀ ਜਦੋਂ ਉੱਥੇ ਗਏ? ਉਹ ਸਿਰਫ ਇੱਕ ਪ੍ਰਦਰਸ਼ਨ ਕਰਨ ਗਏ ਸੀ, ਪ੍ਰਦਰਸ਼ਨ ਕਰਕੇ ਹਾਸਲ ਕੀ ਕਰਨਾ ਚਾਹੁੰਦੇ ਉਹਨਾਂ 'ਚੋਂ ਕਿਸੇ ਨੂੰ ਨਹੀਂ ਪਤਾ। ਉਹ ਸਿਰਫ ਜਿਹੜੇ 2-3 ਬੰਦੇ ਹੋਣਗੇ ਜਿਹੜੇ ਕਿ ਉਹ ਆਪਣੇ ਨਿੱਜੀ ਹਿੱਤਾਂ ਖਾਤਰ ਉਹ ਲੋਕਾਂ ਨੂੰ ਇਕੱਠੇ ਕਰਕੇ ਲੈ ਗਏ, ਉਹਨਾਂ ਨੂੰ ਕਲੀਅਰ ਹੋਊਗਾ ਵੀ ਇਹ ਰੌਲਾ ਪਵਾ ਕੇ ਅਸੀਂ ਆਪਣੇ ਜਿਹੜੇ ਹਿੱਤ ਆ ਇਹ ਪੂਰਨੇ ਆ। ਸੋ ਏਦਾਂ ਮਤਲਬ ਜਿਹੜੇ ਇਹ ਬਹੁਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਨੂੰ ਵਰਤ ਲਿਆ ਜਾਂਦਾ। ਸੋ ਜਦੋਂ ਤੱਕ ਇਹ ਆਪਣੀ ਪੀੜ੍ਹੀ ਦੇ ਵਿੱਚ ਜਿਵੇਂ ਹੁਣ ਜਿੰਨੇ ਆਪਣੇ ਖਾੜਕੂ ਸਿੰਘ ਪੁਰਾਣੇ ਜਿਹੜੇ 84 ਤੋਂ 95 ਤੱਕ ਵਾਲੇ ਆ ਉਹ ਸਾਰੇ ਇਹ ਕਹਿ ਰਹੇ ਆ ਵੀ ਆਪਾਂ ਨੂੰ ਸਿਰ ਵਰਤਣ ਦੀ ਲੋੜ ਆ, ਤੁਸੀਂ ਪੜ੍ਹਾਈ ਵਾਲੇ ਧਿਆਨ ਦਿਓ। ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉਸ ਦਿਨ ਬਰਸੀ ਤੋਂ ਕਿਹਾ ਵੀ 12,000 ਤੋਂ ਵੱਧ ਪਿੰਡ ਆ ਤੇ 5,000 ਪੰਜਾਬ ਦਾ ਵੰਡਾ UPSC ਦੇ ਵਿੱਚ ਪੇਪਰ ਦੇ ਵਿੱਚ ਅਪੀਅਰ ਹੁੰਦਾ ਸਿਰਫ, ਤੇ ਮਤਲਬ ਉਹਨਾਂ ਨੇ ਗੱਲ ਕੀਤੀ ਵੀ ਪੜ੍ਹਾਈ ਵਾਲੇ ਪਾਸੇ ਨੂੰ ਧਿਆਨ ਦਿਓ। ਤੇ ਮੈਨੂੰ ਇਹ ਸੱਚੀ ਗੱਲ ਸੁਖਵਿੰਦਰ ਜੀ, ਮੈਂ ਆਪ ਯੂਨੀਵਰਸਿਟੀ 'ਚ ਰਿਹਾ ਤੇ ਹੁਣ ਇੱਥੇ ਵੀ ਮਤਲਬ ਕੋਸ਼ਿਸ਼ ਕਰਦਾ ਰਹਿੰਦਾ ਵੀ ਬੱਚਿਆਂ ਦੀ ਕੋਚਿੰਗ ਜਾਂ ਮੈਂਟਰਿੰਗ ਕੀਤੀ ਜਾਵੇ, ਤੇ ਮੈਨੂੰ ਇਹ ਦੇਖ ਕੇ ਬਹੁਤ ਦੁੱਖ ਹੁੰਦਾ ਵੀ ਜਿਹੜੇ ਆਪਣੇ ਪੰਜਾਬੀਆਂ ਨੇ ਪੜ੍ਹਾਈ ਵਾਲੇ ਪਾਸਿਓਂ ਵਰਕਾ ਪਾੜ ਛੱਡਿਆ। ਜਦ ਤੱਕ ਆਪਾਂ ਪੜ੍ਹਾਈ ਦੇ ਨਾਲ ਨਹੀਂ ਜੁੜਾਂਗੇ ਆਪਾਂ, ਹੁਣ ਗੁਰੂ ਗ੍ਰੰਥ ਸਾਹਿਬ ਆ, ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਆ, ਉਹਨੂੰ ਆਪਾਂ ਪੜ੍ਹ ਕੇ ਸਮਝ ਲੈਣੀ ਆ, ਪਰ ਆਪਾਂ ਉੱਥੇ ਜਾ ਕੇ ਮੱਥਾ ਟੇਕ ਕੇ ਮੁੜੇ ਆਉਂਦੇ ਹਾਂ, ਉਹਦੇ ਪੜ੍ਹਨ ਵਾਲੇ ਪਾਸੇ
ਪੜ੍ਹਨ ਤੇ ਸਮਝਣ ਵਾਲੇ ਪਾਸੇ ਜੇ ਕੋਈ ਉਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਆਧਾਰ ਤੇ ਕੋਈ ਤਰਕ ਤੇ ਗੱਲ ਕਰਦਾ ਤਾਂ ਉਹਨੂੰ ਜਾਨੀ ਕਿ ਕਾਮਰੇਡ ਜਾਂ ਕੋਈ ਨਾਸਤਿਕ ਕਹਿ ਕੇ ਉਹਨੂੰ ਪਾਸੇ ਕਰਤਾ ਜਾਂਦਾ। ਸੋ ਗੱਲ ਹੈ ਜਦ ਤੱਕ ਆਪਾਂ ਸ਼ਬਦ ਗੁਰੂ ਨਾਲ ਨਹੀਂ ਜੁੜਾਂਗੇ, ਆਪਾਂ ਵਿਚਾਰ ਨਾਲ ਨਹੀਂ ਜੁੜਾਂਗੇ, ਆਪਾਂ ਉਸ ਦੇ ਤੱਥਾਂ ਦੇ ਆਧਾਰ ਤੇ ਗੱਲਬਾਤ ਕਰਨ ਦਾ ਆਦੀ ਨਹੀਂ ਹੋਵਾਂਗੇ ਤਾਂ ਆਪਾਂ ਤਰੱਕੀ ਨਹੀਂ ਕਰ ਸਕਦੇ। ਆਪਾਂ ਏਦਾਂ ਛੋਟੇ ਛੋਟੇ ਬਿਨਾਂ ਉਦੇਸ਼ ਦੇ ਝਗੜਿਆਂ ਦੇ ਵਿੱਚ ਰੁੜ ਕੇ ਆਪਾਂ ਲਗਾਤਾਰ ਕੁੱਟ ਖਾਂਦੇ ਰਵਾਂਗੇ। ਜੀ ਮੈਂ ਜਿਵੇਂ ਹਰਮਨ ਜੀ ਕਿਹਾ ਕਿ ਨੌਜਵਾਨ ਜਿਹੜੇ ਨੇ ਇੱਥੋਂ ਉੱਥੇ ਵਿਦੇਸ਼ਾਂ ਵਿੱਚ ਜਾਂਦੇ ਨੇ, ਉਹ ਚਾਹੁੰਦੇ ਤਾਂ ਨਹੀਂ ਕਿ ਅਸੀਂ ਆਪਣੇ ਕਾਰੋਬਾਰ ਸੈੱਟ ਕਰੀਏ, ਆਪਣੇ ਪਰਿਵਾਰਾਂ ਨੂੰ ਸੈੱਟ ਕਰੀਏ। ਕੁੱਝ ਹਾਲਾਤਾਂ ਦੇ ਮਾਰੇ ਤੇ ਕੁੱਝ ਚੰਗੇ ਹਾਲਾਤਾਂ ਵਿੱਚ ਵੀ ਉੱਥੇ ਪਹੁੰਚ ਜਾਂਦੇ ਨੇ ਉਹਨਾਂ ਕੋਲੇ, ਕਿਉਂਕਿ ਇੱਥੋਂ ਤਕੜੇ ਰੱਜਦੇ ਪੁੱਜਦੇ ਹੁੰਦੇ ਨੇ, ਉੱਥੇ ਜਾ ਕੇ ਇੱਕ ਅਲੱਗ ਕਿਸਮ ਦਾ ਆਪਣਾ ਬਿਜ਼ਨਸ ਖੜਾ ਕਰ ਲੈਂਦੇ ਨੇ। ਉਹਨਾਂ ਨੂੰ ਸਮਝਾਉਣ ਦੇ ਲਈ ਕੋਈ ਕਿਉਂ ਨਹੀਂ ਅੱਗੇ ਆਉਂਦੀ ਕਮਿਊਨਿਟੀ ਦੇ ਵਿੱਚੋਂ, ਸਿੱਖ ਕਮਿਊਨਿਟੀ ਜਾਂ ਪੰਜਾਬੀ ਕਮਿਊਨਿਟੀ ਦੇ ਵਿੱਚੋਂ, ਕਿ ਜੋ ਕੁੱਝ ਉਹ ਕਰ ਰਹੇ ਨੇ ਉਹਦਾ ਅਸਰ ਵਿਦੇਸ਼ ਤੋਂ ਲੈ ਕੇ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਉੱਤੇ ਕਿਸ ਢੰਗ ਦੇ ਨਾਲ ਪੈਣਾ ਆ, ਇਹ ਵੀ ਵੱਡਾ ਸਵਾਲ। ਭੁਪਿੰਦਰ ਜੀ ਬੜਾ ਵਧੀਆ ਸਵਾਲ ਤੁਸੀਂ ਕੀਤਾ, ਜਾਨੀ ਕਿ ਮੇਰੇ ਦਿਮਾਗ 'ਚ ਨਹੀਂ ਆਈ ਸੀ ਇਹ ਗੱਲ। ਹੁਣ ਦੇਖੋ ਜਿਹੜੇ ਬੱਚੇ ਆਪਣੇ ਉੱਥੋਂ ਚੱਲ ਕੇ ਆਉਂਦੇ ਆ, ਹੁਣ ਜਿਹੜੇ ਉਹ 700 ਬੱਚਿਆਂ ਦਾ ਰੌਲਾ ਪਿਆ ਵੀ ਉਹ ਕਹਿੰਦੇ ਵੀ ਸਾਡੇ ਏਜੰਟ ਨੇ ਕਾਗਜ਼ ਭਰਤੇ ਤੇ ਉਹ ਇੱਥੇ ਆ ਗਏ, ਉਹ 3 ਸਾਲ ਰਹੇ, ਉਹਨਾਂ ਨੇ ਪੜ੍ਹਾਈ ਵੀ ਪੂਰੀ ਕਰ ਲਈ ਤੇ ਉਹਨਾਂ ਤੇ ਹਲੇ ਵੀ ਜਿਹੜੀ ਤਲਵਾਰ ਆ ਉਹ ਲਟਕ ਰਹੀ ਆ। ਉਹਦੇ ਵਿੱਚ ਕਸੂਰ ਇਹੀ ਹੋਇਆ ਵੀ ਉਹ ਜਿਹੜੇ ਕਾਲਜਾਂ ਵਾਲੇ ਵੀ ਇੱਥੇ ਜਿਹੜੇ ਹੈਗੇ, ਇੱਕ ਪਹਿਲਾਂ ਕਾਲਜ ਬੰਦ ਹੋ ਗਿਆ ਸੀ ਮੌਂਟਰੀਅਲ ਦੇ ਵਿੱਚ, ਉੱਥੋਂ ਦੇ ਸਾਰੇ ਬੱਚਿਆਂ ਨੂੰ ਜਾਨੀ ਕਿ ਫੀਸਾਂ ਉਹਨਾਂ ਦੀਆਂ ਬੇਕਾਰ ਚਲੀਆਂ ਗਈਆਂ। ਸੋ ਜਿਹੜੀ ਇਹ ਸਰਮਾਏਦਾਰੀ ਦੇ ਵਿੱਚ ਇਹ ਆ ਵੀ ਇੱਥੇ ਵੀ ਜਾਨੀ ਕਿ ਇਹੀ ਆ ਵੀ ਲੋਕਾਂ ਨੂੰ ਪੈਸੇ ਬਣਾਉਣ ਤੇ ਆ। ਹੁਣ ਜਿਵੇਂ ਇੱਥੇ ਸਰਕਾਰੀ ਕਾਲਜ ਵੀ ਉਹਨਾਂ ਦੇ ਵਿੱਚ ਵੀ ਨਾ ਮੈਨੇਜਮੈਂਟ ਆਪਣੀ ਹੁੰਦੀ ਆ, ਜਿਹੜਾ ਪ੍ਰੈਜ਼ੀਡੈਂਟ ਹੁੰਦਾ ਕਾਲਜ ਦਾ ਜਾਂ ਯੂਨੀਵਰਸਿਟੀ ਦਾ, ਉਹਨਾਂ ਦਾ ਟਾਰਗੇਟ ਹੁੰਦਾ ਵੀ ਵੱਧ ਤੋਂ ਵੱਧ ਪੈਸੇ ਕਮਾਏ ਜਾਣ ਤੇ ਪੈਸੇ ਕਮਾਉਣ ਦੀ ਉਹਨਾਂ ਕੋਲੇ ਸਭ ਤੋਂ ਵਧੀਆ ਸੋਰਸ ਆ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਆ। ਹੁਣ ਮੇਰੀ ਇੱਥੇ ਆਪਣੇ ਸ਼ਹਿਰ ਦੇ ਕਾਲਜ ਦੇ ਨਾਲ ਮੈਂ ਉੱਥੇ ਡੀਨ ਨੂੰ ਮੈਂ ਬੇਨਤੀ ਕੀਤੀ ਵੀ ਮੈਂ ਕਿਹਾ ਤੁਹਾਡੇ ਕੋਲ ਇੰਟਰਨੈਸ਼ਨਲ ਸਟੂਡੈਂਟ ਆਉਂਦੇ ਆ, ਮੈਂ ਤੁਹਾਡੇ ਕੋਲ ਫ੍ਰੀ ਆ ਕੇ ਲੈਕਚਰ ਦੇ ਜਾ ਕਰੂੰਗਾ, ਉਹਦੇ ਵਿੱਚ ਸਿਰਫ ਮੈਂ ਬੱਚਿਆਂ ਨੂੰ ਇਹ ਦੱਸੂਗਾ ਵੀ ਤੁਸੀਂ ਇੱਥੇ ਆ ਕੇ ਆਹ ਗੱਲਾਂ ਸਿੱਖਣੀਆਂ, ਤੁਸੀਂ ਆਪਣੇ ਕਰੀਅਰ ਨੂੰ ਗਾਹ ਕਿਵੇਂ ਜਾਣਾ, ਤੇ ਜੇ ਤੁਸੀਂ ਕੋਰਸ ਚੇਂਜ ਕਰਨਾ ਉਹਦੇ ਕੀ ਫਾਇਦੇ ਆ, ਕੀ ਨੁਕਸਾਨ ਆ, ਤੇ ਕੀ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਇੱਥੇ ਕਾਮਯਾਬ ਹੋ ਸਕੋਗੇ। ਉਹਨਾਂ ਨੇ ਮੇਰੀ ਗੱਲ ਨਾਲ ਕੰਨ ਨਹੀਂ ਧਰੇ ਜੀ, ਮੇਰੇ ਇਸ ਰਿਕੁਐਸਟ ਫ੍ਰੀ ਕਰਨ ਤੋਂ ਬਾਅਦ ਵੀ। ਹੁਣ ਜਿਹੜੀ ਕਿ ਇੱਥੇ ਜੇ ਉਹ ਕਾਲਜ ਲੱਖਾਂ ਡਾਲਰ ਫੀਸ ਲੈ ਰਹੇ ਆ ਤਾਂ ਉਹਨਾਂ ਦਾ ਫਰਜ਼ ਬਣਦਾ ਵੀ ਇਹਨਾਂ ਵਿਦਿਆਰਥੀਆਂ ਨੂੰ ਉਹਦੇ ਖਾਤਰ ਆਉਣ ਵਾਲੇ ਸਮੇਂ ਲਈ ਤਿਆਰ ਕੀਤਾ ਜਾਵੇ। ਹੁਣ ਮੈਂ ਸਿੰਪਲ ਗੱਲ ਦੱਸ ਰਿਹਾ ਸੁਖਵਿੰਦਰ ਜੀ, ਇੱਥੇ ਜੇ ਕੈਨੇਡੀਅਨ ਕਲਚਰ ਦੇ ਵਿੱਚ ਤੁਸੀਂ ਪੜ੍ਹਾਈ ਤੋਂ ਬਾਅਦ ਨੌਕਰੀ ਲੈਣੀ ਹੈ ਨਾ, ਉਹਦੇ ਖਾਤਰ ਤੁਹਾਡੇ ਖਾਤਰ ਸਭ ਤੋਂ ਜ਼ਰੂਰੀ ਹੈ ਜਦੋਂ ਤੁਸੀਂ ਪੜ੍ਹਦੇ ਆ ਤਾਂ ਪੜ੍ਹਦੇ ਸਮੇਂ ਕੋਆਪ ਲਾਈ ਜਾਵੇ, ਇੰਟਰਨਸ਼ਿਪ ਕਹਿੰਦੇ ਜਿਵੇਂ ਆਪਾਂ ਪੰਜਾਬ ਦੇ ਵਿੱਚ, ਉਹਦੇ ਵਿੱਚ ਨਾਲੇ ਤਾਂ ਤੁਹਾਨੂੰ ਪੈਸੇ ਮਿਲਦੇ ਆ, ਜਿੱਦਾਂ ਤੁਸੀਂ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਬਾਹਰ ਨਿਕਲੋਗੇ ਤਾਂ ਤੁਹਾਡੇ ਕੋਲੇ ਇੱਕ ਉਹ ਕੋਆਪ ਦਾ ਐਕਸਪੀਰੀਅੰਸ ਹੋ ਗਿਆ, ਤੇ ਉਸ ਤੋਂ ਬਾਅਦ ਜਿੱਥੇ ਤੁਸੀਂ ਕੰਮ ਕੀਤਾ ਉੱਥੇ ਤੁਹਾਡੇ ਸੁਪਰਵਾਈਜ਼ਰ ਜਾਂ ਜਿਹਦੇ ਨਾਲ ਕੰਮ ਕੀਤਾ ਤੁਹਾਡੇ ਕੋਲ ਰੈਫਰੈਂਸ ਹੋ ਗਿਆ। ਇੱਥੇ ਨੌਕਰੀ ਲੈਣ ਲਈ ਦੋ ਹੀ ਚੀਜ਼ਾਂ ਜ਼ਰੂਰੀ ਆ, ਇਹ ਇੱਕ ਐਕਸਪੀਰੀਅੰਸ ਤੇ ਇੱਕ ਰੈਫਰੈਂਸ। ਜੇ ਤੁਸੀਂ ਪੜ੍ਹਦੇ ਸਮੇਂ ਉਹ ਕੋਆਪ ਲੈ ਲਈ ਤਾਂ ਤੁਹਾਡਾ ਜਾਨੀ ਕਿ ਅਗਲੀ ਜ਼ਿੰਦਗੀ ਦਾ ਰਾਹ ਸੌਖਾ ਖੁੱਲ ਗਿਆ, ਪਰੰਤੂ ਆਪਣੇ ਬਹੁਤੇ ਬੱਚੇ ਆ 90% ਮੈਂ ਕਹਿ ਸਕਦਾ ਕਿ ਉਹ ਕੋਆਪ ਲਾਉਂਦੇ ਹੀ ਨਹੀਂ। ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਕਿੱਡੀ ਇੰਪੋਰਟੈਂਟ ਚੀਜ਼ ਆ, ਉਹਨਾਂ ਨੂੰ ਇਹ ਲੱਗਦਾ ਵੀ ਜੇ ਕੋਆਪ ਲਾ ਲਈ ਤਾਂ ਇਹਦੇ ਨਾਲ ਤਾਂ ਛੁੱਟੀਆਂ ਦੇ ਵਿੱਚ ਅਸੀਂ 15 ਦਿਨ ਦਾ ਪ੍ਰੋਜੈਕਟ ਕਰ ਲਈਏ ਤੇ ਉਸ ਤੋਂ ਬਾਅਦ ਆਪਣਾ ਕੰਮ ਕਰ ਲਈਏ, ਪਰੰਤੂ ਉਹ 15 ਦਿਨ ਜਿਹੜੇ ਉਹ 2 ਮਹੀਨੇ ਵੱਧ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਤਾਂ ਮਤਲਬ ਉਹ ਜਾਨੀ ਕਿ ਆਪਣੀ ਜ਼ਿੰਦਗੀ ਗੱਡੀ ਲਈ ਤੋਂ ਲਾ ਲੈਂਦੇ ਆ। ਮੈਂ ਇੱਕ ਵਿਦਿਆਰਥੀ ਦੀ ਗੱਲ ਸੁਣਾਉਣਾ, ਮੈਨੂੰ ਇੱਥੇ ਮਿਲ ਗਿਆ ਸਟੋਰ ਦੇ ਵਿੱਚ, ਮੈਂ ਉਹਨੂੰ ਉਹਨਾਂ ਗੱਲਾਂ ਕਰਕੇ ਨਾ ਤੁਰ ਪਿਆ ਤੇ ਵਾਪਸ ਮੇਰੇ ਥੋੜੇ ਕਦਮ ਚੱਲ ਕੇ ਮੈਨੂੰ ਦਿਮਾਗ 'ਚ ਆਇਆ, ਮੈਂ ਕਿਹਾ ਇਹਨੂੰ ਕੋਆਪ ਬਾਰੇ ਗੱਲ ਕਰਕੇ ਜਾਵਾਂ, ਮੁੰਡਾ ਬੜੀਆ ਸਿਆਣਾ ਲੱਗਦਾ। ਮੈਂ ਦੁਬਾਰੇ ਉਹਦੇ ਕੋਲ ਗਿਆ, ਮੈਂ ਕਿਹਾ ਬੱਚੂ ਤੇਰੇ ਜੇ ਤੈਨੂੰ ਕੋਆਪ ਦੀ ਫੈਸਿਲਿਟੀ ਹੈਗੀ ਉਹ ਮਿਸ ਨਾ ਕਰੀ, ਜ਼ਰੂਰ ਲਾਈ। ਤਾਂ ਉਹ ਕਹਿੰਦਾ ਜੀ ਪਹਿਲਾਂ ਮੈਂ ਸਸਟੇਨੇਬਲ ਬਿਲਡਿੰਗ ਮਟੀਰੀਅਲ ਦੇ ਵਿੱਚ ਜੋਬ ਕਰ ਆਪਣਾ ਪੜ੍ਹਾਈ ਕਰ ਰਿਹਾ ਸੀ, ਉਹਦੇ ਵਿੱਚ ਮੇਰੀ ਕੋਆਪ ਸੀਗੀ ਪਰ ਮੈਂ ਬਦਲ ਕੇ ਹੁਣ ਸਿੰਪਲ ਸਾਇੰਸ 'ਚ ਆ ਗਿਆ। ਸੋ ਬੱਚੇ ਨੇ ਆਪਣਾ ਸਾਰਾ ਕਰੀਅਰ ਹੀ ਖਤਮ ਕਰ ਲਿਆ, ਕਿੱਥੇ ਤਾਂ ਉਹਨੇ ਡਿਪਲੋਮਾ ਕਰਨ ਦੇ ਨਾਲ ਉਹਨੇ ਕੋਆਪ ਲਾ ਲੈਣੀ ਸੀ, ਕੋਆਪ ਲੱਗ ਕੇ ਜਦੋਂ ਡਿਪਲੋਮਾ ਪੂਰਾ ਕਰਦਾ ਤਾਂ ਉਹਨੂੰ $35-35 ਦੀ ਜੋਬ ਲੱਗਣੀ ਸੀ, ਕਿੱਥੇ ਹੁਣ ਉਹਨੇ ਉਹ ਕੋਆਪ ਵੀ ਮਿਸ ਕਰ ਲਈ ਤੇ ਉਹਨੇ ਮਤਲਬ ਜਾਨੀ ਕਿ ਆਪਣਾ ਵਾਪਸ ਸਾਇੰਸ ਦੇ ਵਿੱਚ ਆ ਗਿਆ। ਹੁਣ ਇਹ ਡਿਗਰੀ ਪੂਰੀ ਕਰਕੇ ਉਹ ਤੋਂ ਬਾਅਦ ਆਪਣਾ ਕੰਮ ਲੱਗ ਜਾਊਗਾ, ਟਿਮ ਹੋਟਲ ਤੇ ਕੰਮ ਕਰਦਾ ਜਾਂ ਜਿਹੜੇ ਸਟੋਰ ਤੇ ਕੰਮ ਕਰ ਰਿਹਾ ਸੀਗਾ ਉੱਥੇ ਕਰੀ ਜਾਊਗਾ, ਵਕੀਲਾਂ ਨੂੰ ਪੈਸੇ ਦਊਗਾ, ਸੁਪਰਵਾਈਜ਼ਰ ਦਾ ਐਕਸਪੀਰੀਅੰਸ ਦਊਗਾ, ਫਿਰ PR ਲਊਗਾ 3-4 ਸਾਲ 'ਚ। ਤੇ ਕਿੱਥੇ ਉਹਨੇ ਜਾਨੀ ਕਿ ਜੇ ਉਹ ਆਪਣੀ ਪੜ੍ਹਾਈ ਜਿਹੜੀ ਪਹਿਲਾਂ ਸ਼ੁਰੂ ਕੀਤੀ ਸੀ ਤਾਂ ਉਹ ਮਤਲਬ ਉਹ ਪੂਰੀ ਕਰ ਲੈਂਦਾ ਤਾਂ ਉਹਨੂੰ ਵਧੀਆ ਨੌਕਰੀ ਮਿਲ ਜਾਣੀ ਸੀ। ਤੇ ਦੂਸਰਾ ਉਹਨੇ ਰੀਜ਼ਨ ਮੈਨੂੰ ਦੱਸਿਆ, ਕਹਿੰਦਾ ਜੀ ਪਿੰਡ ਕਰਜ਼ਾ ਲੈ ਕੇ ਆਏ ਹੋਏ ਸੀਗੇ ਤੇ ਵੀ ਮੈਂ ਪੈਸੇ ਵਾਪਸ ਭੇਜਣੇ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਤੂੰ ਸਾਲ ਠਹਿਰ ਕੇ ਪੈਸੇ ਭੇਜ ਦਿੰਦਾ ਤਾਂ ਜਿੰਨੇ ਤਾਂ ਸਾਲ ਦੇ ਵਿੱਚ ਭੇਜਣੇ ਸੀ ਉਹਨੇ ਤੂੰ ਆਉਣ ਵਾਲੇ 6 ਮਹੀਨੇ 'ਚ ਭੇਜ ਦੇਣੇ ਸੀ। ਪਰੰਤੂ ਉਹ ਬੱਚਿਆਂ ਨੂੰ ਗਾਈਡੈਂਸ ਨਹੀਂ ਹੈਗੀ, ਜਿਹੜੀ ਵੱਡੀ ਗੱਲ ਆ। ਜੇ ਉਹੀ ਗੱਲ ਉਹ ਬੱਚਾ ਮੈਨੂੰ ਅੱਜ ਤੋਂ 6 ਮਹੀਨੇ ਪਹਿਲਾਂ ਮਿਲ ਗਿਆ ਹੁੰਦਾ ਜਦੋਂ ਜਿਹੜੀ ਕੋਰਸ ਉਹਨੇ
ਜਿਹੜੇ ਸਾਡੇ ਵਰਗੇ ਇੱਥੇ ਪੜ੍ਹੇ ਲਿਖੇ ਆਪਣੇ ਟੀਵੀ ਤੇ ਜਾਂ ਹੋਰ ਆਪਣੇ ਆਪਣੇ ਜਿਹੜੇ ਗੁਰਦੁਆਰਿਆਂ 'ਚ ਜਾ ਕੇ ਲੈਕਚਰ ਦਿੰਦੇ ਆ ਜਾਂ ਹੋਰ ਥਾਵਾਂ ਤੇ ਜਾਂਦੇ ਆ, ਉਹਨਾਂ ਨੂੰ ਚਾਹੀਦਾ ਵੀ ਜਿਹੜੇ ਵਿਦਿਆਰਥੀ ਆ ਰਹੇ ਆ ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਜਾਗਰਿਤ ਕੀਤਾ ਜਾਵੇ ਵੀ ਕਿਵੇਂ ਤੁਸੀਂ ਹੁਣ ਕੈਨੇਡਾ ਆ ਗਏ ਹੋ, ਤੁਹਾਡੇ ਕੋਲ ਸਟੂਡੈਂਟ ਦਾ ਸੀ, ਤੁਹਾਡਾ ਕੋਰਸ ਆ। ਹੁਣ ਕੋਈ ਵੀ ਮੈਂ ਜਿਹੜਾ ਇੱਥੋਂ ਦਾ ਬੋਰਨ ਬੱਚਾ, ਜੇ ਉਹਨੇ 2 ਸਾਲ ਦੇ ਕੋਰਸ ਦੀ ਫੀਸ ਦਿੱਤੀ ਦੇਣੀ ਆ, ਤਾਂ ਉਹ ਕਦੇ ਇਹ ਨਹੀਂ ਸੋਚੂਗਾ ਵੀ ਮੈਂ ਆਪਣੇ ਫੀਲਡ 'ਚ ਨੌਕਰੀ ਨਹੀਂ ਕਰਨੀ। ਜਿਹੜੀ ਫੀਸ ਦਿੱਤੀ ਆ ਉਹ ਪੜ੍ਹਾਈ ਕਰਨ ਖਾਤਰ ਜਾਂਦਾ, ਪਰੰਤੂ ਆਪਣੇ ਬੱਚੇ ਇਹ ਸੋਚ ਕੇ ਆਉਂਦੇ ਠੀਕ ਆ ਵੀ ਆਪਾਂ ਕੈਨੇਡਾ ਆਉਣ ਖਾਤਰ ਉਹ ਦਾਖਲਾ ਲਿਆ, ਪਰੰਤੂ ਤੁਸੀਂ ਫੀਸ ਤਾਂ ਉਹਨਾਂ ਨੂੰ ਦੁੱਗਣੀ ਤਿੱਗਣੀ ਦੇ ਤਿੱਗਣੀ ਫੀਸ ਦੇ ਕੇ ਪੜ੍ਹਾਈ ਕੀਤੀ ਆ, ਤਾਂ ਆਪਣੀ ਪੜ੍ਹਾਈ ਦੇ ਬੇਸ ਤੇ ਇਹ ਟਾਰਗੇਟ ਇਹ ਕਿਉਂ ਨਹੀਂ ਰੱਖਦੇ ਵੀ ਮੈਂ ਪੜ੍ਹਾਈ ਦੇ ਬੇਸ ਤੇ ਨੌਕਰੀ ਵੀ ਲੈਣੀ ਆ। ਸੋ ਉਹਦੇ ਖਾਤਰ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਿਵੇਂ ਕੋ ਆਪ ਲਾਉਣੀ ਜਾਂ ਹੋਰ, ਏਦਾਂ ਹੁਣ ਮੈਂ ਤੁਹਾਨੂੰ ਦੱਸ ਰਿਹਾ ਇੱਕ ਹੋਰ ਵਿਦਿਆਰਥੀ ਸੀ, ਉਹਨੇ ਆਪਣਾ, ਮੈਂ ਉਹਨੂੰ ਦੱਸਿਆ ਸੀਗਾ ਵੀ ਕੋ ਆਪ ਲਾਉਣੀ ਜ਼ਰੂਰੀ ਆ, ਉਹਨੇ ਕਾਲਜ ਥਰੂ ਕੋ ਆਪ ਅਪਲਾਈ ਕੀਤੀ, ਉਹਦੀ ਇੰਟਰਵਿਊ ਆ ਗਈ, ਉਹਨੇ ਮੈਨੂੰ ਦੱਸਿਆ ਜੀ ਮੈਨੂੰ ਇੰਟਰਵਿਊ ਆ ਗਈ ਤੇ ਉਹਨਾਂ ਨੇ ਮੈਨੂੰ ਕੀ ਸਵਾਲ, ਮੈਂ ਉਹਦੀ ਇੰਟਰਵਿਊ ਤਿਆਰੀ ਕਰਾਈ ਤੇ ਉਹਦੀ ਇੰਟਰਵਿਊ ਵੀ ਪਾਸ ਹੋ ਗਈ, ਤੇ ਉਹਨੇ ਹੁਣ BC ਗੌਰਮੈਂਟ ਦੇ ਵਿੱਚ ਸਟੂਡੈਂਟ ਹੁੰਦੇ ਨੇ ਕੋ ਆਪ ਲਾ ਲੈਣੀ ਆ, ਤੇ ਕੱਲ ਨੂੰ ਜਦੋਂ ਉਹਦੀ ਪੜ੍ਹਾਈ ਪੂਰੀ ਹੋ ਗਈ ਤਾਂ ਉਹਨੂੰ ਵਧੀਆ ਨੌਕਰੀ ਵੱਟ ਤੇ ਪਈ ਆ ਉਹਦੀ। ਜੀ ਸੁਖਵਿੰਦਰ ਜੀ, ਜੀ ਮੇਰਾ ਆਖਰੀ ਸਵਾਲ ਇਹ ਆ ਕਿ ਇਹ ਸਾਰੀਆਂ ਜਿੰਨੀਆਂ ਵੀ ਘਟਨਾਵਾਂ ਵਾਪਰ ਰਹੀਆਂ, ਇਹਦਾ ਅਸਰ ਲੋਕਾਂ ਦੇ ਮਨਾਂ ਤੇ, ਦੇਸ਼ਾਂ ਵਿਦੇਸ਼ਾਂ ਚ ਬੈਠੇ ਸਿੱਖਾਂ ਦੇ ਮਨਾਂ ਤੇ ਖਾਸ ਕਰ ਪੈਂਦਾ ਆ ਕਿ ਸਾਡੇ ਪੰਜਾਬ ਦੇ ਵਿੱਚ ਕੀ ਫੇਰ ਇੱਕ ਵਾਰ ਕਾਲਾ ਦੌਰ ਜਿਹੜਾ ਉਹ ਲਿਆਂਦਾ ਜਾ ਰਿਹਾ ਜਾਂ ਉਸ ਪਾਸੇ ਵੱਲ ਨੂੰ ਤੋਰਿਆ ਜਾ ਰਿਹਾ। ਮੈਂ ਜਿਵੇਂ ਗੱਲ ਕਰ ਰਿਹਾ ਸੀਗਾ ਕਿ ਹੁੱਲੜਬਾਜ਼ੀ ਜਿਹੜੀ ਹੈ, ਜਿਹੜੇ ਜਾਂਦੇ ਨੇ ਅੰਬੈਸੀਆਂ ਦੇ ਮੂਹਰੇ ਜਾਂ ਜਿੱਥੇ ਵੀ ਜਾ ਕੇ ਉੱਥੇ ਵਿਦੇਸ਼ਾਂ ਚ, ਉਹਨਾਂ ਕੋਲੇ 2-4 ਉਹੀ ਗੱਲਾਂ ਕਿ ਖਾਲਿਸਤਾਨ ਦੇ ਨਾਅਰੇ ਲਾ ਦਿੱਤੇ ਜਾਂ ਆਪਣੀ ਕਮਿਊਨਿਟੀ ਨੂੰ ਹੀ ਉਹਦੇ ਬਾਰੇ ਦੱਸਿਆ ਗਿਆ ਕਿ ਦੇਖੋ ਸਾਡੇ ਨਾਲ ਉੱਥੇ ਹੋ ਰਿਹਾ, ਕਹਿੰਦੇ ਬਜਾਏ ਇਸਦੇ ਕਿ ਤੁਹਾਨੂੰ ਚਾਹੀਦਾ ਕਿ ਤੁਸੀਂ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ, ਕਿ ਗੋਰਿਆਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਦੱਸੋ ਕਿ ਸਾਡੇ ਨਾਲ ਕੀ ਧੱਕਾ ਹੋ ਰਿਹਾ, ਸਾਡੇ ਨਾਲ ਕੀ ਹੋਇਆ ਭਾਰਤ ਦੇ ਵਿੱਚ ਜਾਂ 84 ਵੇਲੇ ਕੀ ਹੋਇਆ, ਉਹਨਾਂ ਨੂੰ ਉਹ ਸਮਝਾਓ ਤਾਂ ਕਿ ਉਹ ਤੁਹਾਡੇ ਪ੍ਰਤੀ ਹਮਦਰਦੀ ਰੱਖਣ ਤੇ ਫਿਰ ਉਹ ਤੁਹਾਡਾ ਸਾਥ ਦੇਣ। ਇਸ ਤਰੀਕੇ ਦੇ ਨਾਲ ਜੇ ਹੁੱਲੜਬਾਜ਼ੀ ਹੋਏਗੀ ਤਾਂ ਜਿਹੜੇ ਉੱਥੇ ਕੋਮਨ ਪੰਜਾਬੀ ਨੇ ਉਹਨਾਂ ਦੇ ਮਨਾਂ ਵਿੱਚ ਵੀ ਦਹਿਸ਼ਤ ਹੋਏਗੀ, ਜਾਂ ਉੱਥੇ ਪੰਜਾਬ ਤੋਂ ਗਏ ਹਿੰਦੂ ਭਾਈਚਾਰਾ ਜਾਂ ਹੋਰ ਭਾਈਚਾਰਾ ਉਹਨਾਂ ਦੇ ਮਨਾਂ ਵਿੱਚ ਵੀ ਆਏਗਾ ਕਿ ਇਹਨਾਂ ਨੇ ਨਾ ਪੰਜਾਬ ਦੇ ਵਿੱਚ ਪੰਜਾਬ ਨੂੰ ਉਹ ਜਿਹਾ ਰਹਿਣ ਦਿੱਤਾ, ਨਾ ਇਹਨਾਂ ਨੇ ਇੱਥੇ ਬਾਹਰ ਕੈਨੇਡਾ ਵਰਗੇ ਮੁਲਕਾਂ 'ਚ ਆ ਕੇ, ਵਿਕਸਿਤ ਮੁਲਕਾਂ 'ਚ ਆ ਕੇ ਉੱਥੇ ਉਹੋ ਜਿਹੇ ਹਾਲਾਤ ਰਹਿਣ ਦਿੱਤੇ। ਮਤਲਬ ਕਿ ਜਿਹੜੇ ਪਿੱਛੇ ਵੀ ਇਹੋ ਜਿਹੇ ਹਾਲਾਤ ਰਹੇ ਤੇ ਅੱਗੇ ਵੀ ਉਹੋ ਜਿਹੇ ਹਾਲਾਤ ਦੇਖਣੇ ਪੈਣਗੇ। ਸੁਖਿੰਦਰ ਜੀ, 2 ਮਹੱਤਵਪੂਰਨ ਗੱਲਾਂ ਜੁੜੀਆਂ ਹੋਈਆਂ ਇਹਦੇ ਨਾਲ। ਇੱਕ ਤਾਂ ਜਦੋਂ ਕਿਸਾਨ ਅੰਦੋਲਨ ਚੱਲਦਾ ਸੀਗਾ ਤਾਂ ਉਦੋਂ ਜਿਹੜੀਆਂ ਬਹੁਤ ਸਾਜ਼ਿਸ਼ਾਂ ਹੋਈਆਂ, ਆਪਣੇ ਨਿਹੰਗ ਵੱਲੋਂ ਉੱਥੇ ਬੰਦਾ ਕਤਲ ਕਰਕੇ ਟੰਗਤਾ ਗਿਆ, ਹੋਰ ਮਤਲਬ ਲਾਲ ਕਿਲੇ ਤੇ ਸਰਕਾਰ ਵੱਲੋਂ ਝੰਡਾ ਚੜਕਾ ਚਲਾ ਉਹ ਆਪਣੇ ਝੰਡੇ ਵਾਲਾ ਕੰਮ ਕੀਤਾ ਗਿਆ, ਜਿਹੜੀ ਸਾਜ਼ਿਸ਼ਾਂ ਰਚੀਆਂ ਗਈਆਂ, ਪਰ ਉਹ ਕਿਸਾਨ ਅੰਦੋਲਨ ਉਹਦੇ ਵਿੱਚੋਂ ਨਿਕਲ ਕੇ ਕਾਮਯਾਬੀ ਤੇ ਪਹੁੰਚਿਆ। ਸੋ ਮੈਨੂੰ ਆਸ ਤਾਂ ਇਹੀ ਆ ਵੀ ਪੰਜਾਬੀ ਤੇ ਸਿੱਖ ਕੌਮ ਆ ਜਿਹੜੀ ਇਹਨਾਂ ਸਾਜ਼ਿਸ਼ਾਂ ਤੋਂ ਬਚ ਕੇ ਵੀ ਆਪਣਾ ਜਿਹੜਾ ਪੰਜਾਬ ਦੇ ਵਿੱਚ ਅਮਨ ਕਮੈਨ ਕਾਇਮ ਰੱਖਣਗੇ ਤੇ ਪੰਜਾਬ ਨੂੰ ਦੁਬਾਰੇ ਤਰੱਕੀ ਦੀ ਰਾਹ ਲੈ ਕੇ ਜਾਣਗੇ, ਮੇਰੀ ਦਿਲੀ ਤਮੰਨਾ। ਤੇ ਕਦੇ ਕਦੇ ਮੈਨੂੰ ਲੱਗਦਾ ਵੀ ਆ ਵੀ ਹਰ ਵਾਰੀ ਹਿਸਟਰੀ ਰਿਪੀਟ ਨਹੀਂ ਹੁੰਦੀ, ਜਿਵੇਂ ਇਹ ਸਕ੍ਰਿਪਟ 78 ਤੋਂ 92 ਤੱਕ ਦੀ ਦੁਬਾਰੇ ਰਿਪੀਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਐਤਕੀ ਉਵੇਂ ਹੋਣਾ ਨੀ। ਜਿਹੜੀ ਤੁਸੀਂ ਦੂਸਰੀ ਗੱਲ ਕੀਤੀ ਵੀ ਜਿਹੜੀ ਇੱਥੋਂ ਦੀ ਕਮਿਊਨਿਟੀ ਨੂੰ ਜਾਗਰਿਤ ਕਰਿਆ ਜਾਵੇ, ਇਹਦੇ ਬਾਰੇ ਮੈਂ ਨਾ ਤੁਹਾਨੂੰ ਸੱਚੀ ਮੈਂ ਆਪਣੇ ਦਿਲ ਦੀ ਤਰਾਸ ਦੀ ਦੱਸਦਾ। ਇੱਥੇ ਪੰਜਾਬੀਆਂ ਦੀ, ਪੰਜਾਬੀ ਇੱਥੇ ਸਾਰੀ ਦੁਨੀਆਂ ਦੇ ਵਿੱਚ ਵਿਸਾਖੀ ਪਰੇਡ ਮਨਾਉਂਦੇ ਆ, ਤੇ ਉਦੋਂ ਸਾਰੇ ਸ਼ਹਿਰ ਜਾਣੀ ਕਿ ਨਿਊਯਾਰਕ ਤੋਂ ਲੈ ਕੇ ਸੈਨ ਫਰਾਂਸਿਸਕੋ ਸਰੀ ਦੇ ਵਿੱਚ ਮਸ਼ਹੂਰ ਆ, ਮਤਲਬ ਆਪਣਾ ਕੈਲੀਫੋਰਨੀਆ ਦੇ ਵਿੱਚ ਉੱਥੇ ਫ੍ਰੀਜ਼ਨੋ ਦੇ ਕੋਲੇ ਸ਼ਹਿਰ ਆ, ਉੱਥੇ ਬਹੁਤ ਵੱਡੇ ਮੇਲੇ ਲੱਗਦੇ ਆ ਵਿਸਾਖੀ ਦੇ, ਮਤਲਬ ਸਾਰੇ ਦੁਨੀਆਂ ਦੇ ਵਿੱਚ, ਇੰਗਲੈਂਡ ਦੇ ਵਿੱਚ ਵੀ, ਹਨਾ। ਪਰੰਤੂ ਇੱਕ ਤੁਸੀਂ ਗੱਲ ਦੇਖ ਕੇ ਮੈਂ ਤੁਹਾਨੂੰ ਦੱਸਾਂ ਵੀ ਆਪ ਹੀ ਆਉਂਦੇ ਹਾਂ ਆਪਾਂ, ਉੱਥੇ ਆਪਣਾ ਲੰਗਰ ਬਣਾਉਂਦੇ ਹਾਂ, ਆਪ ਹੀ ਖਾ ਕੇ ਮੇਲਾ ਖਾ ਕੇ ਤੁਰ ਜਾਂਦੇ ਹਾਂ। ਉੱਥੇ ਗੋਰੇ ਵੀ ਆਉਣਗੇ ਨਾ ਜੇ ਕੋਈ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਇਹ ਸੈਨ ਦਾ ਫ੍ਰੀ ਫੂਡ। ਇਸ ਤੋਂ ਅਗਲੀ ਕੋਈ ਗੱਲ ਅੰਗਰੇਜ਼ੀ ਦੇ ਵਿੱਚ ਉਹਨਾਂ ਨਾਲ ਗੱਲ ਨਹੀਂ ਦੱਸੀ ਜਾਂਦੀ ਵੀ ਇਹ ਲੰਗਰ ਲਾਉਣ ਦੀ ਪ੍ਰਥਾ ਕੀ ਆ, ਇਹ ਕਿਵੇਂ ਸ਼ੁਰੂ ਹੋਈ, ਕਿਉਂ ਅਸੀਂ ਅੱਜ ਵਿਸਾਖੀ ਮਨਾ ਰਹੇ ਹਾਂ, ਸਿੱਖ ਧਰਮ ਕੀ ਆ। ਮੈਂ ਇੱਥੇ ਆਪਣੇ ਜਾਣੀ ਕਿ ਆਪਣੇ ਸ਼ਹਿਰ ਦੇ ਵਿੱਚ ਕਈ ਲੋਕਾਂ ਨੂੰ ਬੇਨਤੀ ਕਰ ਚੁੱਕਿਆ, ਮੈਂ ਕਿਹਾ ਆਪਾਂ ਯਾਰ ਇੱਕ ਕੰਮ ਕਰੀਏ, ਜਦੋਂ ਆਪਾਂ ਵਿਸਾਖੀ ਪਰੇਡ ਕਰਨੀ ਹੁੰਦੀ ਆ, ਆਪਾਂ ਉਹ ਤੋਂ ਥੋੜੇ ਦਿਨ ਪਹਿਲਾਂ ਨਾ ਅੰਗਰੇਜ਼ੀ ਦੇ ਵਿੱਚ 2 ਪੇਜਾਂ ਦਾ ਪੈਂਫਲੇਟ ਚ ਪਾ ਕੇ ਤੇ ਬੱਚਿਆਂ ਨੂੰ ਲਾ ਕੇ ਸਾਰੇ ਸ਼ਹਿਰ ਚ ਵੰਡ ਦਈਏ, ਛੋਟਾ ਜਿਹਾ ਸ਼ਹਿਰ ਆ ਸਾਡਾ, ਤਾਂ ਕਿ ਜਿਹੜੇ ਗੋਰੇ ਆ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਇਹ ਕੱਲ ਨੂੰ ਜਾਂ 13 ਤਰੀਕ ਨੂੰ ਇਹਨਾਂ ਨੇ ਇਸ ਗੱਲ ਪਿੱਛੇ ਇੱਥੇ ਇਕੱਠੇ ਹੋਣਾ, ਤੇ ਇਹ ਲੋਕ ਆ। ਮੈਂ ਤੁਹਾਨੂੰ ਦੱਸ ਰਿਹਾ ਗਰੰਟੀ ਦੇ ਨਾਲ, 90% ਲੋਕਾਂ ਨੂੰ, ਗੋਰਿਆਂ ਨੂੰ ਇਹ ਨੀ ਪਤਾ ਵੀ ਪੱਗਾਂ ਬੰਨਣ ਵਾਲੇ ਆਪਾਂ ਸਿੱਖ ਹਾਂ ਕਿ ਮੁਸਲਮਾਨ। ਸੋ ਮਤਲਬ ਆਪਾਂ ਆਪਣੇ ਆਪ ਹੀ ਇਕੱਠੇ ਹੋ ਗਏ, ਆਪਣੇ ਚੀਜ਼ ਉਹ ਕਰ ਲੈਂਦੇ ਹਾਂ। ਸੋ ਜਿਹੜੀ ਤੁਸੀਂ ਇਹ ਗੱਲ ਕੀਤੀ ਬਹੁਤ ਮਹੱਤਵਪੂਰਨ ਆ ਵੀ ਉਹਦੇ ਵਿੱਚ ਫਿਰ ਉਹੀ ਗੱਲ ਆ ਜਾਂਦੀ ਨਾ, ਪੜ੍ਹਾਈ ਲਿਖਾਈ ਦੀ, ਲਿਖਣਾ ਪੈਣਾ, ਪੜ੍ਹਨਾ ਪੈਣਾ, ਛਪਾਉਣਾ ਪੈਣਾ, ਤਾਂ ਵੰਡ ਹੋਊਗਾ। ਸੋ ਮਤਲਬ ਉਧਰਲੇ ਪਾਸੇ ਨੂੰ ਆਪਾਂ ਧਿਆਨ ਦੇ ਕੇ ਰਾਜ ਨੀ, ਜਹਾਂ ਧਿਆਨ ਤਾਂ ਨੀ ਦਿੰਦੇ ਵੀ ਜਿਹੜੇ ਕੋਈ ਇੱਦਾਂ ਦੇ ਪੜ੍ਹ ਲਿਖਣ ਵਾਲੀ ਗੱਲ ਕਰਦੇ ਉਹਨਾਂ ਨੂੰ ਸ਼ੁਰੂ ਦੇ ਵਿੱਚ ਹੀ ਪਰੇ ਕਰਤਾ ਜਾਂਦਾ।
ਸੋ ਜਦ ਤੱਕ ਆਪਾਂ ਵਿਚਾਰ ਨਾਲ ਪੜ੍ਹਾਈ ਨਾਲ ਨਹੀਂ ਜੁੜਾਂਗੇ ਤੇ ਆਪਾਂ ਇਹ ਤਰੱਕੀ ਨਹੀਂ ਕਰ ਸਕਦੇ ਤੇ ਪਰੰਤੂ ਗੱਲ ਉਹੀ ਆ ਵੀ ਆਸ ਨਾਲ ਹੀ ਦੁਨੀਆ ਚੱਲਦੀ ਹੈ ਤੇ ਮੈਨੂੰ ਆਸ ਹੈ ਵੀ ਜਿਵੇਂ ਕਿਸਾਨ ਅੰਦੋਲਨ ਸਾਰੀਆਂ ਸਾਜ਼ਿਸ਼ਾਂ ਦੇ ਬਾਵਜੂਦ ਕਾਮਯਾਬ ਰਿਹਾ ਤੇ ਪੰਜਾਬ ਵੀ ਇਹ ਜਿਹੜੀ ਸਾਜ਼ਿਸ਼ ਚੱਲ ਰਹੀ ਹੈ ਇਹਦੇ ਵਿੱਚੋਂ ਬਚ ਕੇ ਨਿਕਲ ਕੇ ਆਪਣੇ ਪੈਰਾਂ ਸਿਰ ਖੜਾ ਹੋ ਸਕਦਾ ਹੈ। ਜੀ ਸੁਖਵਿੰਦਰ ਜੀ ਸ਼ੁਕਰੀਆ, ਹਰਮਨ ਜੀ ਧੰਨਵਾਦ ਤੁਹਾਡਾ। ਧੰਨਵਾਦ ਜੀ, ਧੰਨਵਾਦ। ਸੋ ਮੇਰੇ ਨਾਲ ਮੌਜੂਦ ਸਨ ਕੈਨੇਡਾ ਤੋਂ ਡਾਕਟਰ ਹਰਮਨਜੀਤ ਸਿੰਘ। ਸਵਾਲ ਅਖੀਰ ਦੇ ਵਿੱਚ ਇੱਥੇ ਆ ਕੇ ਮੁੱਕਦਾ ਕਿ ਵਿਦੇਸ਼ਾਂ 'ਚ ਬੈਠੇ ਪੰਜਾਬੀ ਵੀ ਪੰਜਾਬ ਪ੍ਰਤੀ ਫਿਕਰਮੰਦ ਨੇ ਤੇ ਇੱਥੇ ਬੈਠੇ ਵੀ ਬੇਹੱਦ ਫਿਕਰਮੰਦ ਨੇ ਕਿ ਆਲੇ ਦੁਆਲੇ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਉਹਨਾਂ ਦਾ ਮੁਲਕ ਪੱਧਰ ਦੇ ਉੱਤੇ ਤੇ ਵਿਸ਼ਵ ਪੱਧਰ ਦੇ ਉੱਤੇ ਕੀ ਅਸਰ ਪੈਣਾ ਪੰਜਾਬੀ ਕਮਿਊਨਿਟੀ ਖਾਸ ਕਰ ਸਿੱਖ ਕਮਿਊਨਿਟੀ ਦੇ ਉੱਤੇ ਤੇ ਮੁੜ ਕੇ ਉਹਦੇ ਸਿੱਟੇ ਕੀ ਨਿਕਲ ਰਹੇ ਨੇ ਜਿਹੜੇ ਸਾਨੂੰ ਤੁਹਾਨੂੰ ਭੁਗਤਣੇ ਪੈਣਗੇ। ਆਪਣੇ ਵਿਚਾਰ ਕਮੈਂਟ ਜ਼ਰੂਰ ਕਰੇ। ਤਾਕਤ ਪੰਜਾਬ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਫੋਲੋ ਕਰੋ। ਮੈਨੂੰ ਇਜਾਜ਼ਤ ਦਿਓ, ਧੰਨਵਾਦ।